वाहिगुरु जी का खालसा वाहिगुरु जी की फतेह। वालिए पलयालम नाम दे सोमे प्रतख गुरु धन धन श्री गुरु ग्रंथ साहिब जिया दी पवित्र पावन गोद विच सुशोभित होकर के आप जी शाम दे सोहणे दीवाना दा आनंद माण रहे हो। वडभागा अवसर प्राप्त होया उस वाहिगुरु की कृपा सदका आओ इस मुसफला बनाइए। कल शाम के दीवाना दे विच आनंदपुर साहब जी की पावन वारता आप दियां सरवण कीती, जिस सिख दे राही सतगुरां ने गुरता गद्दी गोबिंद राय जीआं दे पास भेजी है, अज ओ सिख दिल्ली तो चल के आनंदपुर साहब पुजे है। गुरता गद्दी दीआं रस्मां नूं अदा कीता गया भरे दरबार दे विच। उस समय की हकीकत नूं वर्णन करता है जो कुछ उस सिख ने दिल्ली की जेल विच सतगुरां दे पास हड्डी हंडाया ते अखी वेखी है। इथों तक आप संगतां ने इस चल रही कथा नूं सरवण कीता सी। आओ कुछ क समां सुरतगत करके चलिए आनंदपुर साहिब की पावन धरती ते। रसना करो पवित्र अदब सहित जपो जी सतनाम श्री गुरु साहिब जी, सतनाम श्री गुरु साहिब जी। मृदुल कठन ज्यादिक भाखे सुन कर दुखै अधिक बरमाहे। दशमेश पिता गुरु गोबिंद सिंह साहिब सच्चे पातशाह आनंदपुर दे ऊचे संघासन ते अज विराजमान हन। ए सिख जो दिल्ली तो चल के आया है भरे दरबार संगतां दे सन्मुख सुनाउण लगे है सतगुरु जी। धन गुरु तेग बहादुर साहिब जीआं ते बड़े कहर समय दी हकूमत ने ढाए। कदे उह चलाकियां करदे ने, हेरा फेरियां करदे ने, कदे मिठे मिठे बोल बोलदे, पर गुरु तेग बहादुर साहिब महाराज जीआं ने सब कुछ सुणिया, सब कुछ सहिया, जालमां दी कीन ना मन्नी। मुन गुर मोको कीन आवाहन, जमादार कारागृह काहे। हुण सतगुरां नूं पिंजरे दे विच कैद कीता होया बगैर जुल्म तों, जिन्हां ने गुनाह नहीं कोई कीता, जुल्म नहीं कोई कीता, बिना किसी गल तो उन्हां नूं ऐसी घोर सजा दित्ती गई जो अज तक इंसानियत नूं शर्मिंदा कर दी है। जदों मैं दिल्ली की धरती ते पहुंचिया मेरी मुलाकात भाई गुरदत्ता जी नाल होई जो सतगुरां दा सिख सी। उस सिख ने जाके गुरु तेग बहादुर साहिब जीआं कोल मेरे आउण बारे दस्या ते सतगुर बड़े प्रसन्न होए। गुरु साहिब ने उस वेले जेलर नूं अपने कोल बुला के मैनूं सता दित्ता, जेल दे अंदर बुलाया गया। सो गुर सेवक होए अनुकूले, पटो जो सिख मिलावै वाहे। और जो जेल दे विच रहण वाला जेलर सी ओ गुरु तेग बहादुर साहिब जीआं दा परम अनन सेवक सी। भावे क्यों पहला जिहो जिया भी गल करता रहा अलग गल सी, हौली हौली सतगुरां दी शख्सियत तो जाणू होया, प्रभावित होया, गुरां दा प्रेमी सिख बन गया। मैनू खुद आप जेलर जेल तो बाहर बुलाउण आया, बड़े अदब सहित सतगुरां दे कोल लै गया।
एक बार ते मेरे मन विच खौफ पैदा होया कि समय दी सरकार दी हुकूमती है मैनू लैण आए किते बाद घाट ना होवे। पर जदों मैं उस जेलर दा चेहरा वेखिया जिंदे चेहरे ते लाली सी नाम दा सलूर सी बंदा है चरण कमल सरदाऊ मुझले गयो प्रभु के पाहे। ते मैनू ओ जेलर सिख सतगुरां दे कोल लै गया। मेरे तो सतगुरां दा प्रभाव ते ओ रूप वेखना होया जदों मेरे नेत्र भरन लगे गुरु तेग बहादुर पातशाह कहिंदे सिखा जे बाहर दी अख नाल वेखेगा ते दुखी होएगा किते अंदर ज्ञान दी अख नाल वेख सानू ਸਾਨੂੰ ਤੇ ਦੁੱਖ ਹੋਈ। ਜਦੋਂ ਮੈਂ ਸਤਿਗੁਰਾਂ ਦੇ ਬਚਨਾਂ ਨੂੰ ਸੁਣਿਆ ਭੱਜ ਗਈ ਗੁਰਾਂ ਦੇ ਚਰਨਾਂ ਤੇ ਸੀਸ ਰੱਖਿਆ। ਗੁਰ ਬੋਲੇ ਹਮ ਅਲਪ ਆੜ ਬਲ ਇੱਕ ਦੋਏ ਜਿਨ ਕੀ ਨਿਸ਼ਚੈ ਜਾਨ। ਅਜੇ ਤੇ ਮੈਂ ਸਤਿਗੁਰਾਂ ਦੇ ਕੋਲ ਬੈਠ ਕਰਕੇ ਸੁੱਖ ਦੁੱਖੀ ਕਰਦਾ ਸੀ। ਸਹਿਜ ਸੁਭਾਅ ਗੁਰੂ ਤੇਗ ਬਹਾਦਰ ਸਾਹਿਬ ਜੀਆਂ ਨੇ ਮੈਨੂੰ ਕਹਿ ਦਿੱਤਾ ਸਿੱਖਾ ਸਾਡੇ ਇਸ ਜੀਵਨ ਦੀ ਉਮਰ ਸਿਰਫ ਦੋ ਦਿਨਾਂ ਦੀ ਹੈ। ਇਸ ਸਰੀਰ ਦੀ ਉਮਰ ਇਸ ਜੀਵਨ ਦੀ। ਜਦੋਂ ਮੈਂ ਸਤਿਗੁਰਾਂ ਦੀ ਰਸਨਾ ਤੋਂ ਇਹ ਬਚਨ ਸੁਣਿਆ ਮੇਰੇ ਤੋਂ ਸਹਾਰ ਨਾ ਹੋਇਆ। ਇੱਦਾਂ ਲੱਗੇ ਜਿਵੇਂ ਕਾਲਜੀ ਵਿੱਚ ਤਾਰ ਫਿਰ ਗਈ ਹੋਵੇ। ਦਸ਼ਮੇਸ਼ ਪਿਤਾ ਸਤਿਗੁਰ ਜੀ ਮੈਂ ਅਜੇ ਸਤਿਗੁਰਾਂ ਦੇ ਸਨਮੁਖ ਬੈਠਾ ਹੀ ਸੀ ਦਿਲ ਦੀ ਗੱਲ ਕਹਿਣ ਵਾਸਤੇ, ਪਰ ਗੁਰੂ ਸਾਹਿਬ ਕਹਿੰਦੇ ਸਿੱਖਾ ਸਾਡੇ ਤੇ ਦੋ ਹੀ ਦਿਨ ਨੇ ਸਰੀਰ ਦੇ, ਤੈਨੂੰ ਕੁਝ ਸੇਵਾ ਦੇਣੀ ਹੈ। ਜਗ ਗੁਰਤਾ ਕੋ ਲੈ ਕਰ ਗਮਨਾ ਨਹਿ ਠਹਿਰੋ ਵੈ ਕੈ ਸਾਵਧਾਨ। ਤੇ ਸਤਿਗੁਰਾਂ ਨੇ ਮੈਨੂੰ ਸੇਵਾ ਲਾ ਦਿੱਤੀ ਸਿੱਖਾ ਆ ਜਗ ਦੀ ਗੁਰਤਾ ਗੱਦੀ ਗੁਰੂ ਨਾਨਕ ਸਾਹਿਬ ਜੀ ਦੀ। ਤੂੰ ਅਨੰਦਪੁਰ ਸਾਹਿਬ ਦਸ਼ਮੇਸ਼ ਪਾਤਸ਼ਾਹ ਦੇ ਕੋਲ ਲੈ ਜਾ। ਜਦੋਂ ਤੱਕ ਅਸੀਂ ਗੁਰਤਾ ਗੱਦੀ ਨਹੀਂ ਸੌਂਪਦੇ ਉਦੋਂ ਤੱਕ ਅਸੀਂ ਤਨ ਦਾ ਪਰਿਤਿਆਗ ਨਹੀਂ ਕਰ ਸਕਦੇ। ਦਸ਼ਮੇਸ਼ ਸਤਿਗੁਰ ਜੀ ਮੈਂ ਸਤਿਗੁਰਾਂ ਦੇ ਬਚਨ ਸੁਣ ਲਏ, ਨਾ ਮੈਂ ਹਾਂ ਕਰ ਸਕਦਾ ਨਾ ਮੈਂ ਨਾ ਕਰ ਸਕਦਾ। ਹੁਣ ਬਚਨ ਗਵਾਉਣਾ ਸਿੱਖ ਦਾ ਫਰਜ਼ ਹੈ, ਪਰ ਇਹ ਬਚਨ ਵੀ ਐਸਾ ਸੀ ਜਿਹਨੂੰ ਮੇਰਾ ਦਿਲ ਕਰਦਾ ਸੀ ਮੈਂ ਟਾਲਦਿਆਂ, ਪਰ ਗੁਰਾਂ ਦਾ ਸਤਿਕਾਰ ਸੀ ਇਹਦੇ ਵਿੱਚ ਮੈਂ ਮੋੜ ਨਹੀਂ ਸੀ ਸਕਦਾ, ਮੈਂ ਚੁੱਪ ਹੀ ਰਿਹਾ। ਪਰ ਗੁਰੂ ਸਾਹਿਬ ਨੇ ਉਸੇ ਵੇਲੇ ਇੱਕ ਸਿੱਖ ਨੂੰ ਬਾਜ਼ਾਰ ਵਿੱਚ ਭੇਜ ਕੇ ਵਸਤੂਆਂ ਮੰਗਵਾ ਲਈਆਂ। ਪੰਚੋ ਈਸ਼ਵਰ ਅੰਸੈ ਅਰਪ ਵਧੈ ਪ੍ਰਤਾਪ ਜਹਾਨ ਮਹਾਨ। ਗੁਰਤਾ ਗੱਦੀ ਦੀਆਂ ਵਸਤੂਆਂ ਜਦੋਂ ਸਤਿਗੁਰਾਂ ਨੇ ਮੈਨੂੰ ਸੌਂਪੀਆਂ ਤੇ ਬਚਨ ਕੀਤਾ ਕਹਿੰਦੇ ਇਹ ਭਗਵਾਨ ਪਰਮਾਤਮਾ ਪਰਮੇਸ਼ਰ ਦੀ ਜੋ ਅੰਸ਼ ਹੈ ਨਾ ਇਹ ਜਾ ਕਰਕੇ ਗੋਬਿੰਦ ਰਾਏ ਜੀ ਨੂੰ ਸੌਂਪ ਦਿਓ, ਨਮਸਕਾਰ ਕਰਕੇ ਇਸ ਗੁਰਤਾ ਗੱਦੀ ਦਾ ਪ੍ਰਭਾਵ ਅਜੇ ਤੇਜ ਵਧਣਾ ਹੈ। ਕਦੋਂ ਵਧੇਗਾ? ਜਦੋਂ ਔਰੰਗਜ਼ੇਬ ਦਾ ਸੂਰਜ ਡੁੱਬਦਾ ਜਾਏਗਾ ਤੇ ਦਸ਼ਮੇਸ਼ ਜੀ ਦੇ ਪ੍ਰਕਾਸ਼ ਤੇ ਪ੍ਰਤਾਪ ਦਾ ਸੂਰਜ ਚੜ੍ਹੇਗਾ। ਸਹਿਜ ਸੁਭਾਅ ਸਤਿਗੁਰਾਂ ਨੇ ਭਵਿੱਖਤ ਦੇ ਬਚਨ ਆਖੇ ਨੇ ਬਿਨਾ ਕਾਨ ਤੁਰਕਾਨ ਪ੍ਰਹਨ ਸੇਵਕਾਨ ਰਚੋ ਬਲ ਥਾਨ। ਤੇ ਸਿੱਖਾ ਤੂੰ ਜਾ ਕੇ ਸਤਿਗੁਰਾਂ ਨੂੰ ਬੇਨਤੀ ਕਰਦਾ ਹੀ ਹੈ ਦਸ਼ਮੇਸ਼ ਪਿਤਾ ਜੀ ਤੁਰਕਾਂ ਦਾ ਵੱਧ ਕਰ ਦਿਓ, ਜ਼ੁਲਮ ਕਮਾਉਣ ਵਾਲਿਆਂ ਦਾ ਨਾਸ਼ ਕਰ ਦਿਓ, ਹੱਥ ਵਿੱਚ ਸ਼ਮਸ਼ੀਰ ਲੈ ਲਿਓ। ਬੜੀ ਦੇਰ ਅਸੀਂ ਸਬਰ ਤੇ ਸੰਤੋਖ ਨਾਲ ਮੁਕਾਬਲਾ ਕੀਤਾ, ਹੁਣ ਹਥਿਆਰ ਚੁੱਕਣਾ ਜਾਇਜ਼ ਹੈ। ਗੁਰਤਾ ਗੱਦੀ ਦੇ ਨਾਲ ਨਾਲ ਸਤਿਗੁਰਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਇਹ ਉਪਦੇਸ਼ ਭੇਜਿਆ ਗੋਬਿੰਦ ਰਾਏ ਵਾਸਤੇ, ਜੋ ਸਿੱਖ ਭਰੇ ਦਰਬਾਰ ਵਿੱਚ ਸਤਿਗੁਰਾਂ ਨੂੰ ਸੁਣਾਉਣ ਲੱਗਿਆ ਏ। ਲੇਕਰ ਗਮਨਿਓ ਚਿਰਿਓ ਨਾ ਮਾਰਗ ਗੁਰਬਲ ਤੇ ਪਹੁੰਚਿਓ ਪੁਰ ਆਏ। ਪਾਤਸ਼ਾਹ ਦੀ ਉਸ ਵੇਲੇ ਤੋਂ ਮੈਂ ਸਤਿਗੁਰਾਂ ਦੇ ਪਾਸੋਂ ਵਸਤੂਆਂ ਸਵੀਕਾਰ ਕਰਕੇ ਦਿੱਲੀ ਤੋਂ ਚੱਲਿਆ ਪੰਜਾਬ ਨੂੰ ਆ ਗਿਆ। ਮੈਂ ਰਸਤੇ ਚ ਨਹੀਂ ਰੁਕਿਆ, ਬੜਿਆਂ ਨੇ ਮੈਨੂੰ ਰੋਕਣ ਦੀ ਕੋਸ਼ਿਸ਼ ਕੀਤੀ ਹੈ, ਬੜਿਆਂ ਨੇ ਮੇਰੇ ਤੋਂ ਪੁੱਛ ਪ੍ਰਤੀਤ ਕੀਤੀ, ਪਰ ਪੁੱਛਦੇ ਸਭ ਭੁੱਲ ਗਏ ਨੇ, ਸਭ ਵਿਸਾਰ ਗਏ, ਕਿਉਂਕਿ ਸਤਿਗੁਰਾਂ ਨੇ ਹੁਕਮ ਕੀਤਾ ਸੀ ਸਿੱਖਾ ਨਾ ਤੂੰ ਅੱਕੇਗਾ ਨਾ ਤੂੰ ਥੱਕੇਗਾ,
माँ कोई परेशान करेगा जे कोई सिख नूं रोक के पुछ प्रतीक ते तलाशी दी गल करदा खुद ही परेशान हो जांदा सतगुरु जी मैं उस वेले सतगुरां दा वचन मन के ते अपना फर्ज निभाउंदा होया गुरता गद्दी की सुगात लेके आया हूं अगे काम तुहाडा अपना है। गुरु तेग बहादुर साहब जी ने बहुत वड्डी जिम्मेवारी तुहानू सौंपी है। सभा सहत कलगी कर सुन कर गुर सिमरन कर उरमै जाए। भरे दरबार विच सतगुरां ने वचनां नू सुनिया दोनों हाथ जोड़ के कहिंदे सिखा तेरा शुकराना है तेरा धन्नवाद है ते जो वचन तू आखे ने तेरी रचना तो गुरु तेग बहादुर पातशाह बोलदे ते सत वचन है सब कुछ। भरे दरबार विच कलगी वाले पिता ने सिख दा सत्कार कीता खड़े आ हो गए। हुण सतगुरु जी गुरता गद्दी तों उठे ने बंद हाथ बंधन कर पुन पुन अलख गुरु गत लकी ना जाए। भरे दरबार विच खड़े होके ते शवेश सतगुरां ने गुरता गद्दी दी तरफ मुख करके जिस संघासन ते बैठे सी गुरु नानक साहिब जी तों लैके गुरु तेग बहादुर साहिब जी तक अरदास कीती। अरदास करके बल मंगिया सच्चे पातशाह लाज रखियो कृपा करियो सानू हे उत्तम ते उपराला बख्श दियो असीं हुण चंगे कार्य कर सकीए जुलम नाल मत्था लाइए जी। मात नानक जी जय श्री गुजरी पहुंच सिख कर नमो सुनाए। इत्थे सतगुरां ने अरदास करन तो बाद क्योंकि गुरता गद्दी ते प्राप्त हो गई चल के महिला नूं आ गए जी जिथे माता गुजर कौर जी बैठे जिथे दादी नानकी जी बैठे ने आके चरणा ते प्रणाम कीती सीस लवाया कोले बह गए। अज सतगुरु जी कुछ दसन लगे जो अजे तक जिस गल तो परिवार अणजाण है जिन्हां नूं अजे तक इस गल दा पता कोई नहीं। दीर्घ श्वास तप्त अति शोरत लोचन जल चल गयो तत्काल। दशमेश पिता सतगुरु कहिंदे माता जी पिता गुरु जी ने अज साडे पास गुरता गद्दी भेज दित्ती है बस इन्ने ही वचन सुने सी। माता गुजर कौर जी दी नेत्रां विच अथरुआं दी धारा वग पड़ी क्यों ओ जानदे ने जे सतगुरां ने गुरता गद्दी सौंप दित्ती है ते तन दा परी त्याग भी करनगे शरीर भी छड़नगे शहादत दा जाम पीणगे। अत समरथ जिन दासन दासै अपनी अवग्या क्यों झली समय की सरकार निंदिया कर दी रही तसीहे दिंदे रही बड़ा कुछ उन्होंने बोले है पर उन्हें सब कुछ हंस के स्वीकार किया। इस गल का दुख लगता है चाहे करे बिन बिलम सर्व कुछ बस त्रिकेशर के असहाल। क्यों सतगुरु चुप बैठे रहे एक पल विच सब कुछ कर सकते सी एक पल विच एक वचन कह देंदे औरंगजेब दा राज भाग रहिंदा। माता गुजर कौर जी वराग दे विच इह वचन दशमेश जीआं नूं दस रहे क्योंकि गुरता गद्दी ते बैठण वाले जाणदे ने भूत ते भविख दा वक्त की है आउण वाले समें विच की होणा है इह ते इक बहाना है। धन धन गुर अचरज चिंता किम को बाक कह किस नाल। दशमेश पिता सतगुरां ने अजे ते कोई वचन आखिया नहीं सिर्फ इशारा कीता है माता जी गुरां ने गुरता गद्दी भेज दित्ती है बस इन्ना ही सुनिया सी कोई जवाब नहीं दिता अगो रोसा कर दे सतगुरु जी बिना दसिया सानू चले गए। एक बार भी गुरां ने सानू भेद तक ना दिता भी असीं शरीर करके चले आ मुड़ कदे नहीं आउणा परिवार नूं इस गल दी खबर तक ना रही। अवध ओज की अवध धीर की करामात विखा देनी चाहीदी सी
ਗੁਰੂ ਤੇਗ ਬਹਾਦਰ ਸਾਹਿਬ ਜੀਆਂ ਨੂੰ ਕਰਾਮਾਤ ਵਿਖਾਉਣੀ ਚਾਹੀਦੀ ਸੀ। ਕਲਗੀ ਵਾਲੇ ਪਿਤਾ ਕਹਿੰਦੇ ਨਹੀਂ ਭਾਈ, ਜੋ ਕਰਾਮਾਤ ਸਤਿਗੁਰਾਂ ਨੇ ਹੁਣ ਵਿਖਾਈ ਇਹੋ ਜੀ ਤੇ ਕਰਾਮਾਤ ਦੀ ਜਗਤ ਤੇ ਕੋਈ ਨਹੀਂ। ਵੱਡੇ ਵੱਡੇ ਰਹਿਬਰ ਪੀਰ ਪੈਗੰਬਰ ਅਉਲੀ ਅਵਤਾਰ ਧਰਤੀ ਤੇ ਹੋਏ, ਆਪਣੀ ਜਾਨ ਬਚਾਉਣ ਵਾਸਤੇ ਸਾਰੇ ਕਰਾਮਾਤਾਂ ਵਰਤਾਉਂਦੇ ਰਹੇ, ਪਰ ਗੁਰੂ ਤੇਗ ਬਹਾਦਰ ਸਾਹਿਬ ਜੀਆਂ ਨੇ ਕਿਸੇ ਦਾ ਧਰਮ ਬਚਾਉਣ ਵਾਸਤੇ ਆਪਣਾ ਸੀਸ ਹੀ ਦਾਨ ਵਿੱਚ ਲਾ ਦਿੱਤਾ। ਸਭ ਕੁਝ ਹੁੰਦਿਆਂ ਹੋਇਆਂ ਵੀ ਆਪਣੇ ਆਪ ਨੂੰ ਨਮਾਣਾ ਕਰਕੇ ਵਿਖਾਇਆ, ਇਹ ਵੱਡੀ ਕਰਾਮਾਤ ਸੀ। ਤੁਮ ਬਿਨ ਬਾਣ ਕਰੈ ਅਸ ਕਾਰਜ, ਹਿੰਦੂ ਧਰਮ ਕੋ ਧਰ ਕਰ ਭਾਰ। ਬੜਾ ਬਰਾਗ ਕਰਦੇ ਹੋਏ ਮਾਤਾ ਗੁਜਰ ਕੌਰ ਜੀ ਕਹਿਣ ਲੱਗੇ, ਸਤਿਗੁਰ ਜੀ ਤਨ ਦਾ ਵਿਛੋੜਾ ਵੀ ਦੇ ਚੱਲੇ ਹੋ, ਤੁਸੀਂ ਤਨ ਦਾ ਵਿਛੋੜਾ ਦੇ ਕੇ ਚੱਲੇ, ਤੁਹਾਡੇ ਤੋਂ ਬਾਅਦ ਕੌਣ ਸਾਡਾ ਰਾਖਾ ਹੋਏਗਾ, ਕੌਣ ਸਾਡੀ ਸਹਾਇਤਾ ਕਰੇਗਾ, ਕੌਣ ਸਾਡੀ ਬਾਤ ਪੁੱਛੇਗਾ। ਹੁਣ ਮਾਤਾ ਗੁਜਰ ਕੌਰ ਜੀ ਇਹ ਬਚਨ ਕਿਉਂ ਕਹਿੰਦੇ ਨੇ, ਉਹਨਾਂ ਦੇ ਪਤੀ ਸੀ ਪਰਮਾਤਮਾ ਸਨ, ਜਿਨ੍ਹਾਂ ਨਾਲ ਅੰਦਰੀ ਵੀ ਅੰਦਰੂਨੀ ਪਿਆਰ ਸੀ। ਬਾਰ ਬਾਰ ਇੱਕੋ ਗੱਲ ਕਹਿ ਕੇ ਪੁਕਾਰਦੇ ਨੇ, ਸਤਿਗੁਰ ਜੀ ਜਾਣਾ ਸੀ ਕੋਈ ਨੀ ਸੀ ਰੋਕ ਸਕਦਾ, ਦਾਮੀ ਨੀ ਕਿਸੇ ਚ ਕੋਈ ਰੋਕ ਸਕੇ ਕਿਸੇ ਨੂੰ, ਪਰ ਸਤਿਗੁਰ ਜੀ ਇੱਕੋ ਗੱਲ ਦਾ ਰੋਸ ਹੈ, ਜਾਂਦੇ ਜਾਂਦੇ ਭੇਦ ਤੇ ਦੱਸ ਜਾਂਦੇ, ਜਾਂਦੇ ਜਾਂਦੇ ਕਿਤੇ ਹੌਸਲਾ ਤੇ ਦੇ ਜਾਂਦੇ। ਕਰੋ ਸੋ ਭਲੀ ਤਰਕ ਕੋ ਕਿਮ ਕਰ, ਅੰਮ ਕੋ ਦਰਸ਼ਨ ਪਿਆਸ ਉਧਾਰ। ਦਸ਼ਮੇਸ਼ ਪਿਤਾ ਬੋਲੇ, ਮਾਤਾ ਜੀ ਸਤਿਗੁਰਾਂ ਦੇ ਕਾਰਜ ਸੰਸਾਰ ਦੀ ਸਮਝ ਵਿੱਚ ਨਹੀਂ ਆਉਣੇ, ਉਹਨਾਂ ਨੇ ਜੋ ਕੀਤਾ ਭਲਾ ਕੀਤਾ, ਜੋ ਕਰਨਗੇ ਸੋ ਵੀ ਭਲਾ ਕਰਨਗੇ। ਇੱਥੇ ਮਾਤਾ ਜੀ ਆਪਣੇ ਪੁੱਤਰ ਦੀ ਵੀ ਪਰਖ ਕਰਕੇ ਵੇਖ ਰਹੇ ਨੇ, ਕਿਤੇ ਪੁੱਤ ਦੇ ਮਨ ਵਿੱਚ ਪਿਤਾ ਦਾ ਮੋਹ ਤੇ ਨਹੀਂ, ਕੋਈ ਆਮ ਮਾਂ ਤੇ ਹੈ ਨਹੀਂ ਮਾਤਾ ਗੁਜਰ ਕੌਰ, ਪਰਮਾਰਥ ਦੀ ਧੁਰਾ ਤੇ ਪਰਮੇਸ਼ਰ ਨਾਲ ਜੁੜੇ ਹੋਏ ਨੇ, ਰੱਬ ਦਾ ਨੂਰ ਹਨ। ਦਸ਼ਮੇਸ਼ ਪਿਤਾ ਦੀ ਬੜੇ ਨਧੜਕ ਹੋ ਕੇ ਕਹਿਣ ਲੱਗੇ, ਮਾਂ ਰੱਬ ਕਿਸੇ ਦਾ ਬੰਨਿਆ ਬੰਨਿਆ ਨਹੀਂ ਜਾਂਦਾ, ਉਹ ਕਦੇ ਮੋਹ ਦੀਆਂ ਤੰਦਾਂ ਵਿੱਚ ਫਸਦਾ ਨਹੀਂ। ਇੱਕ ਸਮ ਲੋਕ ਪ੍ਰਲੋਕ ਅਨੰਦੋ, ਪ੍ਰਤਪਾਲੋ ਸਭ ਕੇ ਦਾਤਾਰ। ਫੇਰ ਮਾਤਾ ਗੁਜਰ ਕੌਰ ਦੀ ਹੱਥ ਜੋੜ ਕੇ ਕਹਿਣ ਲੱਗੇ, ਦਸ਼ਮੇਸ਼ ਜੀ ਹੁਣ ਸਾਡੀ ਲਾਜ ਤੁਸੀਂ ਰੱਖਣ ਲੱਗੇ, ਤੁਸੀਂ ਆਪ ਪਰਮਾਤਮਾ ਹੋ, ਹੁਣ ਤੁਸੀਂ ਪੁੱਤ ਨਹੀਂ ਸਾਡੇ, ਜਦੋਂ ਤੋਂ ਤੁਸੀਂ ਗੁਰਤਾ ਗੱਦੀ ਤੇ ਸੱਜ ਗਏ ਹੋ ਤੁਸੀਂ ਪਰਮੇਸ਼ਰ ਰੂਪ ਹੋ ਗਏ ਹੋ, ਪਹਿਲਾਂ ਮਨ ਵਿੱਚ ਮੋਹ ਦੀ ਤੰਦ ਸੀ, ਤੁਸੀਂ ਸਾਡੇ ਸੁਪੁੱਤਰ ਲਾਡਲੇ ਬੇਟੇ ਹੋ, ਪਰ ਹੁਣ ਨਹੀਂ, ਹੁਣ ਤੇ ਤੁਸੀਂ ਆਪ ਪਰਮੇਸ਼ਰ ਗੁਰੂ ਨਾਨਕ ਸਾਹਿਬ ਦਾ ਰੂਪ ਹੋ, ਸਾਡੇ ਨਵਾੜਿਆਂ ਦੀ ਲਾਜ ਰੱਖ ਲਿਓ, ਸਾਡੇ ਤੇ ਦਇਆ ਕਰਿਓ। ਮਾਤ ਨਾਨਕੀ ਰੁਕਤ ਬਲਾਪਤ, ਜਿਸ ਵੇਲੇ ਮਾਤਾ ਗੁਜਰ ਕੌਰ ਜੀ ਨੇ ਇਹ ਬਚਨ ਆਖੇ ਨੇ, ਦਸ਼ਮੇਸ਼ ਪਿਤਾ ਜੀ ਦੇ ਦਾਦੀ ਦਾਦੀ ਨਾਨਕੀ ਜੀ ਗੁਰੂ ਤੇਗ ਬਹਾਦਰ ਸਾਹਿਬ ਦੇ ਮਾਤਾ, ਉਹ ਦਲਾਸਾ ਦੇ ਕੇ ਆਪਣੀ ਧੀ ਨੂੰ ਆਖਣ ਲੱਗੇ, ਪੁੱਤ ਇਹ ਕੋਈ ਨਵੀਂ ਗੱਲ ਨਹੀਂ ਹੋਈ, ਮੇਰੇ ਪੁੱਤ ਨੇ ਜੋ ਬਲੀਦਾਨ ਦਿੱਤਾ ਹੈ ਇਹ ਕੋਈ ਨਵੀਂ ਖੇਡ ਨਹੀਂ, ਇਹਨਾਂ ਦੀ ਧੁਰ ਦਰਗਾਹੋਂ ਖੇਡ ਚੱਲੀ ਆਈ ਹੈ, ਮੇਰੇ ਸਹੁਰਾ ਸਾਹਿਬ ਨੇ ਵੀ ਤੇ ਖੇਡ ਵਰਤਾਈ। ਧੰਨ ਗੁਰੂ ਅਰਜਨ ਦੇ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਧਰਮ ਪਤਨੀ ਨੇ ਮਾਤਾ ਨਾਨਕੀ ਜੀ, ਇਸ ਕਰਕੇ ਕਹਿ ਰਹੇ ਨੇ ਉਹਨਾਂ ਨੇ ਵੀ ਤੇ ਤਨ ਤੇ ਜ਼ੁਲਮ ਝੱਲਿਆ, ਉਹਨਾਂ ਨੇ ਵੀ ਤਸ਼ੱਦਦ ਤਸੀਹੇ ਝੱਲੇ ਨੇ, ਫਿਰ ਵੀ ਕਿਸੇ ਨੂੰ ਬੁਰਾ ਆਖਿਆ ਨਾ। ਅਸਮਤ ਨਹੀਂ ਜਨਾਵਨ ਕੀ ਨਸ, ਕਸ਼ਟ ਸਹਾਰੇ ਤਨ ਪਰ ਪੀਨ। ਇਸ ਕਰਕੇ ਮਾਤਾ ਨਾਨਕੀ ਜੀ ਸਹਾਰਾ ਦੇ ਰਹੇ ਨੇ, ਐ ਧੀਏ ਆਪਣੇ ਪਤੀ ਨੂੰ ਯਾਦ ਕਰਕੇ ਕਿਤੇ ਗਮ ਨਾ ਕਰੀ। ਗੁਰੂ ਅਰਜਨ ਦੇ ਪਾਤਸ਼ਾਹ ਜੀ ਨੂੰ ਵੀ ਤੇ ਕਹਿੰਦੇ ਸੀ ਬਾਰ ਬਾਰ, ਮਰਜ ਕਰਾਮਾਤ ਵਿਖਾ ਦਿਓ, ਕਰਾਮਾਤ ਵਿਖਾ ਦਿਓ, ਕਹਿੰਦੇ ਉਹਨਾਂ ਕਰਾਮਾਤ ਨਹੀਂ ਵਿਖਾਈ, ਉਹਨਾਂ ਤੱਤੀ ਕਵੀ ਨੂੰ ਪ੍ਰਵਾਨ ਕੀਤਾ, ਸੀਸ ਵਿੱਚ ਤਪਦਾ ਰੇਤ ਪਵਾਇਆ, ਸੀਸ ਵਿੱਚ ਤੱਤਿਆਂ ਰੇਤਿਆਂ ਤੇ ਬੈਠੇ ਰਹੇ, ਪਾਣੀ ਦੀ ਉਬਲਦੀ ਦੇਗ ਵਿੱਚ ਉਬਲੇ ਗੁਰੂ ਅਰਜਨ ਦੇ ਪਾਤਸ਼ਾਹ, ਤੇ ਫੇਰ ਤੱਤੀ ਤਵੀ ਤੇ ਬਹਿ ਕੇ ਵੀ ਉਹਨਾਂ ਨੇ ਸਬਰ ਦਾ ਬੰਨ ਟੁੱਟਣ ਨਹੀਂ ਦਿੱਤਾ। ਜੇ ਇਹਨਾਂ ਦੇ ਵੱਡੇ ਤੇ ਮਹਾਨ ਨੇ, ਇਹਨਾਂ ਵੀ ਤੇ ਉਹੀ ਕੁਝ ਕਰਨਾ ਸੀ। ਜੇ ਕਤਰੀ ਸਿਰ ਦੋਸ਼ ਕਨੇਰਾ, ਨਾ ਵੀ
तट शरीर तर जीन शरीर ते गुरु अर्जन देव पातशाह जी ने भी अपनी मर्जी ना छड्या तत्ती तवी उन्हां नूं मार नहीं सकी शरीर दा भावे तत्ती तवी ने तपात पा के फरूहे पा दित्ते सार दित्ता है पर शरीर दा परित्याग ते गुरु अर्जन देव पातशाह जी ने अपनी मर्जी नाल रावी दे किनारे ते कीता सी ਇੱਥੇ ਵੀ ਔਰੰਗਜ਼ੇਬ ਸਤਿਗੁਰਾਂ ਨੂੰ ਮਾਰ ਨਹੀਂ ਸਕਿਆ ਉੱਥੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਚੰਦੂ ਦੀਵਾਨ ਦੇ ਸਿਰ ਤੇ ਠੀਕਰਾ ਭੰਨਿਆ ਸੀ ਕਿਉਂਕਿ ਉਹ ਪਾਪੀ ਸੀ ਜ਼ੁਲਮੀ ਬੰਦਾ ਸੀ ਤੇ ਇੱਥੇ ਗੁਰੂ ਤੇਗ ਬਹਾਦਰ ਸਾਹਿਬ ਜੀਆਂ ਨੇ ਔਰੰਗਜ਼ੇਬ ਦੇ ਸਿਰ ਤੇ ਠੀਕਰਾ ਭੰਨ ਦਿੱਤਾ ਠੀਕਰ ਫੋੜ ਦਲੀਸ ਸਿਰ ਪ੍ਰਭ ਪੁਰਕੀਓ ਪਿਆਰ ਸੱਚਖੰਡ ਜਾਣ ਦਾ ਇੱਕ ਬਹਾਨਾ ਬਣਾਇਆ ਕਹਿੰਦੇ ਵੇਖੋ ਦੋਨੇ ਪੱਖਾਂ ਦੇ ਵਿੱਚ ਕਿਰਿਆ ਸੇਮ ਹੈ ਉੱਥੇ ਵੀ ਇਹਨਾਂ ਦੀ ਹਕੂਮਤ ਨੇ ਜ਼ੁਲਮ ਢਾਇਆ ਪਰ ਉਹਨਾਂ ਨੇ ਧੁਰਕੀ ਬਾਣੀ ਦਾ ਸਤਿਕਾਰ ਕੀਤਾ ਸਨਮਾਨ ਕੀਤਾ ਇਹੀ ਗੱਲ ਕਹਿੰਦਾ ਸੀ ਨਾ ਸਮੇਂ ਦਾ ਬਾਦਸ਼ਾਹ ਜਹਾਂਗੀਰ ਵੀ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਬਾਣੀ ਵਿੱਚ ਮੁਹੰਮਦ ਸਾਹਿਬ ਦੀ ਤਾਰੀਫ਼ ਲਿਖਦੇ ਹੋ ਜੋ ਮੁਸਲਮਾਨਾਂ ਦੇ ਬਾਰੇ ਸੱਚੀਆਂ ਗਰੀਆਂ ਗੱਲਾਂ ਲਿਖੀਆਂ ਉਹਨਾਂ ਨੂੰ ਬਾਹਰ ਕੱਢਦੇ ਹੋ ਗੁਰੂ ਅਰਜਨ ਦੇ ਮਹਾਰਾਜ ਕਹਿੰਦੇ ਇਹ ਬਾਣੀ ਧੁਰ ਤੋਂ ਆਈ ਹੈ ਭਾਈ ਇਹ ਨਾ ਕਿਸੇ ਬੰਦੇ ਦੀ ਤਾਰੀਫ਼ ਦੇ ਵਿੱਚ ਆ ਤੇ ਨਾ ਕਿਸੇ ਵਿਅਕਤੀ ਦੇ ਵਿਰੋਧ ਵਿੱਚ ਹੈ ਨਾ ਅਸੀਂ ਲਿਖੀ ਹੈ ਨਾ ਅਸੀਂ ਲਿਖਣ ਵਾਲੇ ਆ ਇਹ ਬਾਣੀ ਮਹਾਂਪੁਰਖ ਕੀ ਨਿਜ ਘਰ ਵਾਸਾ ਹੋਏ ਕਹਿੰਦੇ ਉੱਥੇ ਗੁਰਬਾਣੀ ਦਾ ਸਤਿਕਾਰ ਸਤਿਗੁਰਾਂ ਨੇ ਮੁੱਖ ਰੱਖਿਆ ਛੇੜਛਾੜ ਨਹੀਂ ਕੀਤੀ ਸਾਰਾ ਦੋਸ਼ ਚੰਦੂ ਪਾਪੀ ਦੇ ਸਿਰ ਤੇ ਮੜ ਦਿੱਤਾ ਠੀਕਰਾ ਭੰਨ ਦਿੱਤਾ ਰਾਵੀ ਦੇ ਕਿਨਾਰੇ ਤੇ ਜਪਜੀ ਸਾਹਿਬ ਦਾ ਪਾਠ ਕਰਕੇ ਚੌਂਕੜਾ ਲਾ ਕੇ ਸਰੀਰ ਛੱਡਿਆ ਸੀ ਕਥਾ ਪੁੱਤਰ ਕੋ ਧੀਰਜ ਹੈਰਾ ਸਕਲ ਕਲਾ ਸਮਰੱਥ ਪ੍ਰਵੀਨ ਮਾਤਾ ਨਾਨਕੀ ਜੀ ਬੜੀ ਵੱਡੀ ਗੱਲ ਕਰਦੇ ਨੇ ਕਹਿੰਦੇ ਜਿਹੋ ਜਿਹਾ ਧੀਰਜ ਜਿਹੋ ਜਿਹਾ ਹੌਸਲਾ ਮੈਂ ਆਪਣੇ ਪਿਤਾ ਸਮਾਨ ਸੋਹਣਾ ਸਾਹਿਬ ਚ ਵਿਖਿਆ ਅੱਜ ਮੈਨੂੰ ਖੁਸ਼ੀ ਹੁੰਦੀ ਕਹਿੰਦੇ ਉਹੋ ਜਿਹਾ ਹੌਸਲਾ ਉਹੋ ਜਿਹਾ ਧੀਰਜ ਮੈਂ ਆਪਣੇ ਪੁੱਤ ਗੁਰੂ ਤੇਗ ਬਹਾਦਰ ਵਿੱਚ ਵੇਖਿਆ ਸਤਨਾਮ ਜੱਗ ਦੀ ਮਾਂ ਕੋਈ ਹੋਵੇ ਪੁੱਤ ਤੇ ਦੁੱਖ ਆ ਜੇ ਤੇ ਮਾਂ ਦੀਆਂ ਆਂਦਰਾਂ ਬਾਹਰ ਆ ਜਾਂਦੀਆਂ ਬਿਨਾਂ ਮਾਰੇ ਹੀ ਮਰ ਜਾਂਦੀ ਪੁੱਤ ਤੇ ਦੁੱਖ ਆ ਜੇ ਕਿਉਂਕਿ ਮੋਹ ਦੀ ਤੰਦ ਹੈ ਇੱਥੇ ਮਾਤਾ ਨਾਨਕੀ ਜੀ ਮਾਣ ਕਰਦੇ ਨੇ ਕਹਿੰਦੇ ਮੇਰੇ ਸਪੁੱਤਰ ਸੀ ਉਹ ਗੁਰੂ ਤੇਗ ਬਹਾਦਰ ਪਾਤਸ਼ਾਹ ਜੇ ਪਰਮਾਤਮਾ ਨਾਲ ਜੁੜ ਕੇ ਪਰਮਾਤਮਾ ਦਾ ਹੀ ਨੂਰ ਬਣ ਚੁੱਕੇ ਸੀ ਮੈਨੂੰ ਖੁਸ਼ੀ ਹੈ ਉਹ ਕਿਤੇ ਡੋਲੇ ਨਹੀਂ ਦਸ ਕੁ ਵਜੇ ਸਤਿਗੁਰਾਂ ਦਰਬਾਰ ਸਜਾਇਆ ਸੇਖਾ ਗਏ ਅੱਜ ਦੁਪਹਿਰਾ ਢਲਿਆ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਕੋਲ ਹੀ ਬੈਠੇ ਅੱਜ ਮਹਾਰਾਜ ਦਰਬਾਰ ਵਿੱਚ ਨਹੀਂ ਗਏ ਸਤਿਗੁਰ ਜੀ ਇੱਧਰ ਧਿਆਨ ਨਹੀਂ ਰੱਖ ਰਹੇ ਖਿਆਲ ਵਿੱਚ ਤੇ ਕੁਝ ਹੋਰ ਚੱਲਦਾ ਸਿਰਫ ਪਰਿਵਾਰ ਦੇ ਕੋਲ ਇੱਕ ਲੋਕਾ ਚਾਰੂ ਬੈਠੇ ਨੇ ਦੱਸਣਾ ਚਾਹੁੰਦੇ ਸੀ ਭਾਣਾ ਵਾਪਰ ਚੁੱਕੀਏ ਐਵੇਂ ਕਿਤੇ ਇੱਥੇ ਪ੍ਰਲਾਪ ਕੋਈ ਕਰੇ ਨਾ ਆਚਕ ਹੀ ਗੁਰੂ ਗੋਬਿੰਦ ਸਿੰਘ ਜੀ ਰੁਚਰ ਪ੍ਰਿਅੰਕ ਤਿਆਗ ਤਤਕਾਲ ਅਚਨ ਚੇਤ ਦਸ਼ਮੇਸ਼ ਪਿਤਾ ਬੈਠੇ ਬੈਠੇ ਮਾਤਾ ਜੀ ਕੋਲ ਦਾਦੀ ਜੀ ਕੋਲ ਉੱਠੇ ਉੱਠੇ ਕੀ ਕਹਿੰਦੇ ਇੱਕਦਮ ਬਿਜਲੀ ਦੇ ਝਟਕੇ ਬਣ ਗਏ ਉੱਠ ਕਰਕੇ ਸਤਿਗੁਰ ਜੀ ਬਿਨਾਂ ਦੱਸਿਆ ਮਹਿਲਾਂ ਤੋਂ ਬਾਹਰ ਆ ਗਏ ਘਰ ਪਰ ਫਰਸ਼ ਕਰਿਓ ਤੈ ਬੈਠੇ ਪਰਿਵਾਰ ਵਿੱਚ ਘਰ ਵਿੱਚ ਕਿਸੇ ਨੂੰ ਕੁਝ ਨਾ ਦੱਸਿਆ ਕਲਗੀ ਵਾਲੇ ਪਿਤਾ ਘਰੋਂ ਨਿਕਲੇ ਦਰਬਾਰ ਵਿੱਚ ਆ ਕੇ ਆ ਕੇ ਸਿੱਖਾਂ ਨੂੰ ਹੁਕਮ ਕੀਤਾ ਚਿੱਟੀਆਂ ਚਾਦਰਾਂ ਵਿਛਾ ਦਿਓ ਸਾਰੇ ਭੁੰਜੇ ਬਹਿ ਜਾਓ ਇਹ ਸਾਈ ਕਿਸ ਪਾਸੇ ਜਦੋਂ ਕੋਈ ਸਰੀਰ ਛੱਡ ਜੇ ਕਿਸੇ ਪਰਿਵਾਰ ਚ ਸਾਰਾ ਪਰਿਵਾਰ ਧਰਤੀ ਤੇ ਬਹਿ ਜਾਂਦਾ ਮੇਰੇ ਬਾਜਾਂ ਵਾਲੇ ਸਤਿਗੁਰ ਕਹਿੰਦੇ ਸਿੱਖੋ ਚਾਦਰਾਂ ਵਿਛਾ ਦਿਓ ਕਿਸੇ ਵੀ ਉੱਚੀ ਥਾਂ ਤੇ ਨਹੀਂ ਬੈਠਣਾ ਸਾਰੇ ਭੁੰਦੇ ਬੈਠ ਜਾਵੋ ਜਨਜੀ ਨਿਕਟ ਗਈ ਜੁਗ ਜਗਮੋ ਸਾਧਨ ਕਾ ਦੁਖ ਲਇਓ ਕਰਾਲ ਦਸ਼ਮੇਸ਼ ਸਤਿਗੁਰ ਦੀ ਸਿੱਖ ਸੰਗਤਾਂ ਦੇ ਸਮੇਤ ਹੇਠਾਂ ਬਹਿ ਗਏ ਤੇ ਕਿਸੇ ਸਿੱਖ ਨੇ ਜਾ ਕੇ ਖਬਰ ਪਹੁੰਚਾ ਦਿੱਤੀ ਮਾਤਾ ਨਾਨਕੀ ਜੀ ਕੋਲ ਅਜੇ ਤੱਕ ਮਾਤਾ ਜੀ ਨੂੰ ਇਹ ਨਹੀਂ ਸੀ ਪਤਾ ਲੱਗਿਆ ਇਹ ਖਬਰ ਨਹੀਂ ਸੀ ਆਈ ਵੀ ਸਤਿਗੁਰ ਜੀ ਭਾਣਾ ਵਰਤਾ ਚੁੱਕੇ ਨੇ ਅਜੇ ਤੇ ਗੁਰਤਾ ਗੱਦੀ ਵਾਲਾ ਸਿੱਖ ਆਇਆ ਸੀ ਉਹ ਤੋਂ ਬਾਅਦ ਭਾਈ ਜੈਤਾ ਜੀ ਦੇ ਆਉਣਾ ਕਿਉਂਕਿ ਇੱਕ ਦੋ ਦਿਨਾਂ ਦਾ ਗੈਪ ਹੈ ਸਿੱਖਾਂ ਦੇ ਆਉਣ ਦੇ ਵਿੱਚ
ਤੇ ਜਿਸ ਵੇਲੇ ਖਬਰ ਦਾ ਪਤਾ ਲੱਗਿਆ ਇੱਕਦਮ ਰੋਏ ਵਿਰਾਗ ਹੋਇਆ। ਗੁਰਮੁਖੋ ਇੱਕ ਸੁਭਾਵਿਕ ਗੱਲ ਹੈ, ਚਾਹੇ ਕੋਈ ਸਾਧੂ ਹੈ ਚਾਹੇ ਕੋਈ ਮਹਾਤਮਾ ਹੈ, ਜਦੋਂ ਕੋਈ ਆਪਣਾ ਪਿਆਰਾ ਵਿਛੜਦਾ ਤੇ ਨੇਤਰ ਜ਼ਰੂਰ ਭਰਦੇ ਨੇ। ਚਾਹੇ ਉਹ ਧਰਮ ਦੀ ਦੁਨੀਆ 'ਚ ਕਿੰਨਾ ਵੀ ਬੰਦਾ ਡੂੰਘਾ ਹੋਵੇ, ਕਿੰਨਾ ਵੀ ਜੁੜਿਆ ਹੋਵੇ, ਜਦੋਂ ਕਿਸੇ ਪਿਆਰੇ ਦਾ ਵਿਛੋੜਾ ਹੁੰਦਾ ਤੇ ਦਿਲ ਤੜਫਦਾ ਤਾਂ ਹਾਂ ਮਾਰ ਕੇ ਰੋਂਦਾ। ਮਾਤਾ ਗੁਜਰ ਕੌਰ ਜੀ ਜਿਨ੍ਹਾਂ ਦੇ ਪਤੀ ਸਨ, ਪਤੀ ਪਰਮੇਸ਼ਵਰ ਦਾ ਵਿਛੋੜਾ ਹੈ, ਬਸ ਅੰਦਾਜ਼ਾ ਲਾ ਲਿਆ ਚਿੱਟੀਆਂ ਚਾਦਰਾਂ ਵਿਛ ਗਈਆਂ, ਸਿੱਖ ਬੈਠੇ ਨੇ ਕੋਈ ਭਾਣਾ ਵਾਪਰਿਆ ਏ। ਜਾਨੀ ਗਤ ਜਗ ਗੁਰੂ ਬੈਠੈ, ਤਨ ਕੋ ਤਿਆਗ ਗਏ ਮਨ ਕੀਨ। ਮਾਤਾ ਨਾਨਕੀ ਜੀ ਬੜੇ ਵਿਰਾਗ ਵਿੱਚ ਪੁੱਛਦੇ ਨੇ ਸਿੱਖ ਹੋਇਆ ਕੀ ਹੈ, ਤੇ ਸਿੱਖ ਨੇ ਕਹਿ ਦਿੱਤਾ ਸਤਿਗੁਰ ਸੱਚਖੰਡ ਚਲੇ ਗਏ। ਗੁਰੂ ਤੇਗ ਬਹਾਦਰ ਪਾਤਸ਼ਾਹ ਤਨ ਕਰਕੇ ਸਦੀਵੀ ਵਿਛੋੜਾ ਦੇ ਗਏ ਨੇ, ਕਿਉਂਕਿ ਰੂਹ ਕਰਕੇ ਆਤਮਾ ਕਰਕੇ ਤੇ ਇੱਧਰ ਸਮਾ ਗਈ। ਜੋ ਜਦੋਂ ਮਾਤਾ ਨਾਨਕੀ ਜੀ ਨੇ ਸੁਣਿਆ ਮੇਰੇ ਪੁੱਤਰ ਦੁਨੀਆਂ ਤੇ ਸਰੀਰ ਕਰਕੇ ਨਹੀਂ, ਜੋ ਉਹਨਾਂ ਤੇ ਬੀਤੀ ਕਵੀ ਜੀ ਕਹਿੰਦੇ ਮੇਰੇ ਤੋਂ ਬਿਆਨ ਨਹੀਂ ਹੋ ਸਕਦੇ, ਇੱਕਦਮ ਸੁਣ ਹੋ ਗਏ। ਆਪ ਧਰਨੀ ਪਰ ਚਿਰ ਸੁਧੋਵਾ, ਮਨ ਭਰਿਆ ਮਾਤਾ ਗੁਜਰ ਕੌਰ ਦੀ ਚੱਲ ਕੇ ਆਏ, ਕਹਿੰਦੇ ਪੁੱਤ ਅੱਜ ਤੂੰ ਕਿਉਂ ਪੂੰਜੇ ਬੈਠੇ, ਦੱਸਦੇ ਸਹੀ। ਮੇਰੇ ਕਲਗੀ ਵਾਲੇ ਪਿਤਾ ਜੀ ਮਾਤਾ ਜੀ ਦੀ ਤਰਫ਼ ਵੇਖਦੇ ਨੇ, ਕਿਉਂਕਿ ਉਹ ਮਾਂ ਪੁੱਛ ਰਹੀ ਹੈ ਪੁੱਤ ਤੇਰਾ ਨੀਚੇ ਬੈਠਣ ਦਾ ਕਾਰਨ ਕੀ ਹੈ, ਜਰਾ ਸਾਨੂੰ ਦੱਸ ਦੇ। ਦਾਸੀ ਦਾਸ ਦੇਖ ਦੁੱਖ ਪ੍ਰਾਪਤ, ਰੋਣਾ ਸੰਸਾਰ ਦਾ ਹੁੰਦਾ ਏ, ਵਿਰਾਗ ਧਰਮੀ ਲੋਕਾਂ ਦਾ ਹੁੰਦਾ। ਜਿਸ ਵੇਲੇ ਮਾਤਾ ਗੁਜਰ ਕੌਰ ਜੀ ਵਿਰਾਗ ਕਰਦੇ ਨੇ, ਜਿਹਨੇ ਸਿੱਖ ਸੀ ਸੇਵਕ ਸੀ ਪਰਿਵਾਰ ਸੀ, ਧਾਹਾਂ ਮਾਰ ਕੇ ਭੁੱਪਾਂ ਮਾਰ ਕੇ ਸਾਰੇ ਰੋਣ ਲੱਗ ਪਏ। ਮਹਾਰਾਜ ਹਮ ਕੌਣ ਸੰਭਾਲੇ। ਇੱਥੇ ਜਿਹੜੇ ਪਿਆਰ ਵਾਲੇ ਸਿੱਖ ਸੀ ਉਹ ਆਪ ਮਹਾਰੇ ਰੋ ਕੇ ਕਹਿੰਦੇ ਸਤਿਗੁਰ ਜੀ ਛੱਡ ਗਏ ਹੋ ਤੁਸੀਂ ਤੇ ਸਾਨੂੰ ਕੌਣ ਸੰਭਾਲੇਗਾ, ਕਿਹਦੇ ਆਸਰੇ ਸਾਨੂੰ ਛੱਡ ਕੇ ਗਏ ਹੋ। ਸ਼ੋਕ ਸ਼ਬਦ ਮਹਿਲਨ ਮੈਂ ਹੋਵਾ, ਗੁਰੂ ਘਰ ਦੇ ਵਿੱਚ ਸਦਾ ਆਨੰਦ ਹੈ, ਕੋਈ ਛੱਡ ਕੇ ਤੁਰ ਜੇ ਕੋਈ ਆ ਕੇ ਮਿਲ ਜੇ ਆਨੰਦ ਹੀ ਫੜਿਆ ਜਾਂਦਾ। ਉਧਰ ਮਹਿਲਾ ਦੇ ਵਿੱਚ ਵੀ ਰੋਣਾ ਧੋਣਾ ਸ਼ੁਰੂ ਹੋ ਗਿਆ। ਮਾਤਾ ਗੁਜਰ ਕੌਰ ਮਾਤਾ ਨਾਨਕੀ ਜੀ ਨੇਤਰਾਂ ਤੋਂ ਸਿਰਫ ਆਥਰੂ ਬਹਾ ਰਹੇ ਨੇ ਸਤਿਗੁਰਾਂ ਨੂੰ ਚੇਤੇ ਕਰਕੇ, ਬਾਰ ਬਾਰ ਯਾਦ ਕਰਕੇ। ਤੇ ਦਸ਼ਮੇਸ਼ ਪਿਤਾ ਸਤਿਗੁਰਾਂ ਨੇ ਹੁਕਮ ਕੀਤਾ, ਕਹਿੰਦੇ ਜਿਹੜਾ ਵੀ ਰੋਂਦਾ ਹੈ ਬਾਹ ਫੜ ਕੇ ਬਾਹਰ ਕੱਢ ਦਿਓ, ਆਖੋ ਸਤਨਾਮ। ਇੱਥੇ ਕਿਸੇ ਦਾ ਰੋਣ ਦਾ ਕੰਮ ਕੋਈ ਨੀ। ਗੁਰਹਿਤ ਸ਼ੋਕ ਵਿਲਾਪ ਨਾ ਕੀਜੈ, ਸਰੀਰ ਕਰਕੇ ਪਰ ਸਾਨੂੰ ਤੇ ਦੁੱਖ ਨਹੀਂ ਗਮ ਨਹੀਂ ਮਾਣ ਹੁੰਦਾ ਹੈ। ਸਿੱਖੋ ਤੁਸੀਂ ਕਿਹੜੇ ਜੰਮਾਂ ਚ ਲੈ ਗਏ, ਸ਼ੋਕ ਨਾ ਕਰੋ ਇੱਥੇ, ਵਿਰਾਗ ਨਾ ਕਰੋ ਇੱਥੇ, ਸਤਿਗੁਰਾਂ ਦੇ ਪਿਆਰ ਵਿੱਚ ਭਿੱਜ ਕੇ ਸਿਮਰਨ ਕਰੋ, ਉੱਚੀ ਉੱਚੀ ਬੰਦਗੀ ਗਾਓ। ਸਦਾ ਆਨੰਦ ਏਕ ਰਸ ਜਾਨੋ, ਜਨਮ ਮਰਨ ਗੁਰ ਕੇ ਨਾ ਕਾਏ। ਜਿਨ੍ਹਾਂ ਨੂੰ ਯਾਦ ਕਰਕੇ ਤੁਸੀਂ ਰੋਣਾ ਸ਼ੁਰੂ ਕੀਤਾ ਹੈ, ਯਾਦ ਕਰੋ ਉਹ ਜੰਮਣ ਮਰਨ ਵਿੱਚ ਨਹੀਂ, ਉਹ ਜੰਮਦੇ ਵਰਦੇ ਨਹੀਂ, ਜੰਮਦਾ ਮਰਦਾ ਤੇ ਸੰਸਾਰ ਹੈ। ਸਾਧੂ ਤੇ ਮਰਜ਼ੀ ਨਾਲ ਆਉਂਦੇ ਨੇ, ਮਰਜ਼ੀ ਨਾਲ ਚਲੇ ਜਾਂਦੇ। ਜਦੋਂ ਚਿੱਤ ਕੀਤਾ ਦੁਨੀਆਂ ਤੇ ਫੇਰਾ ਪਾ ਲਿਆ, ਜਦੋਂ ਚਿੱਤ ਕੀਤਾ ਤੇ ਦੁਨੀਆਂ ਨੂੰ ਛੱਡ ਕੇ ਤੁਰ ਪਏ। ਦਸ਼ਮੇਸ਼ ਪਿਤਾ ਸਤਿਗੁਰ ਆਪ ਸਮਝਾ ਰਹੇ ਨੇ, ਦੁਨੀਆਂ ਤੇ ਕਿਸੇ ਅਵਤਾਰ ਦਾ ਕਿਸੇ ਸਾਧੂ ਦਾ ਪੁੱਤ ਐਸਾ ਵੇਖਿਆ ਜਿਹਦਾ ਪਿਤਾ ਜਮਾਨੇ ਤੋਂ ਤੁਰ ਜੇ, ਰੋਣ ਦੀ ਬਜਾਏ ਦੂਜਿਆਂ ਨੂੰ ਰੋਣਾ ਚੁੱਪ ਕਰਾਵੇ, ਵੀ ਰੋਣਾ ਨਹੀਂ ਕਿਸੇ ਨੇ, ਵਿਰਾਗ ਨਹੀਂ ਕਰਨਾ, ਉਹਨਾਂ ਦੀ ਕੀਤੀ ਕਮਾਈ ਤੇ ਕਿਸੇ ਨੇ ਪਾਣੀ ਡੋਲਣਾ ਨਹੀਂ।
ਤੁਸੀਂ ਮਾਨ ਕਰਨਾ ਏ ਪਰ ਉਪਕਾਰ ਹੇਤ ਧਨ ਧਾਰੈ ਪਰਉਪਕਾਰੀ ਸੀ ਪਰਉਪਕਾਰੀ ਹਨ ਤੇ ਰਹਿਣਗੇ ਕੋਈ ਉਹਨਾਂ ਦਾ ਸੁਭਾਅ ਤੇ ਬੱਦਲਾਂ ਵਰਗੇ ਆਕਾਸ਼ ਵਿੱਚ ਧੁੱਪ ਚੜੀ ਹੈ ਬੱਦਲ ਕਦੋਂ ਆਉਂਦੇ ਜਦੋਂ ਧਰਤੀ ਤੇ ਔੜ ਲੱਗਦੇ ਪਾਣੀ ਦੀ ਪਿਆਸ ਵਿੱਚ ਜਾਨਵਰ ਜੀਵ ਤੜਫਦੇ ਹੋਣ ਬ੍ਰਹਸਪਤੀ ਸੁੱਕ ਵੀ ਜਾਵੇ ਤੇ ਉਦੋਂ ਬੱਦਲ ਆਉਂਦੇ ਨੇ ਪੱਬਾਂ ਭਾਰ ਹੁੰਦੇ ਨੇ ਪਾਣੀ ਵਰਸਾ ਜਾਂਦੇ ਨੇ ਕਰ ਵਰਖਾ ਸੁੱਕ ਜੇ ਕਰ ਜਗ ਕੋ ਆਕਾਸ਼ ਮੈਂ ਲੈ ਹੋ ਜਾਏ ਆ ਕੇ ਆਕਾਸ਼ ਵਿੱਚ ਉਹ ਬੱਦਲ ਬਰਸਾਤ ਕਰਕੇ ਧਰਤੀ ਤੇ ਜਲ ਥਲ ਕਰਕੇ ਮੁੜ ਕੇ ਫੇਰ ਆਕਾਸ਼ ਵਿੱਚ ਸਮਾ ਜਾਂਦੇ ਨੇ ਕਦੇ ਬੱਦਲ ਮਾਣ ਥੋੜਾ ਕਰਦੇ ਨੇ ਵੀ ਸਾਡੇ ਬਿਨਾਂ ਪਾਣੀ ਨਹੀਂ ਆਉਣਾ ਤੇ ਸਾਡੇ ਬਿਨਾਂ ਬਰਸਾਤ ਨਹੀਂ ਹੋਣੀ ਕਹਿੰਦੇ ਸਾਧੂਆਂ ਦਾ ਜੀਵਨ ਵੀ ਐਸਾ ਹੀ ਹੁੰਦਾ ਹੈ ਜਿਵੇਂ ਬੱਦਲ ਬ੍ਰਿਸ਼ ਤੇ ਦਰਿਆ ਆਪਣੇ ਲਈ ਨਾ ਜਿਉਂਦੇ ਹੁਣ ਦਰਿਆ ਨਦੀਆਂ ਨਾਲੇ ਕਦੇ ਆਪਣਾ ਪਾਣੀ ਆਪ ਪੀਂਦੇ ਉਹਨਾਂ ਦਾ ਪਾਣੀ ਦੂਜਿਆਂ ਦੇ ਕੰਮ ਆਉਂਦਾ ਰੁੱਖਾਂ ਦੇ ਕਿੰਨੇ ਸੋਹਣੇ ਫਲ ਲੱਗਦੇ ਨੇ ਸਬਜ਼ੀਆਂ ਲੱਗਦੀਆਂ ਫੁੱਲ ਲੱਗਦੇ ਨੇ ਕਦੇ ਉਹ ਆਪਣੀਆਂ ਵਸਤੂਆਂ ਆਪ ਨਹੀਂ ਵਰਤਦੇ ਜਮਾਨਾ ਵਰਤਦਾ ਬੱਦਲ ਆਕਾਸ਼ ਵਿੱਚ ਆਉਂਦੇ ਨੇ ਬਰਸਾਤ ਕਰਕੇ ਗਰਮੀ ਤੋਂ ਰਾਹਤ ਠੰਡਕ ਦੇ ਕੇ ਤੁਰ ਜਾਂਦੇ ਨੇ ਕਹਿੰਦੇ ਇਸੇ ਤਰ੍ਹਾਂ ਚੌਥੇ ਸਾਧੂ ਵੀ ਤਾਂ ਹੁੰਦੇ ਜਮਾਨੇ ਤੇ ਆਉਂਦੇ ਜਮਾਨੇ ਦਾ ਦੁੱਖ ਕੱਟ ਜਾਂਦੇ ਨੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਤੇ ਤਿਲਕ ਜੰਝੂ ਦੀ ਰੱਖਿਆ ਕੀਤੀ ਹੈ ਜਦੋਂ ਇਸ ਧਰਤੀ ਤੇ ਕੋਈ ਕਿਸੇ ਧਰਮ ਨੂੰ ਬਚਾਉਣ ਵਾਲਾ ਨਾ ਰਿਹਾ ਰੱਬ ਨੇ ਆਪ ਕੁਰਬਾਨੀ ਦੇ ਦਿੱਤੀ ਜਿਵ ਤਨ ਗੁਰੂ ਸੁਤੰਤਰ ਹੋਏ ਧਾਰੈ ਸਿੱਖ ਸੇਵਕੇ ਬਣੈ ਸਹਾਈ ਤੇ ਗੁਰਾਂ ਦਾ ਸਰੀਰ ਤੇ ਗੁਰਾਂ ਦੀ ਰੂਹ ਵੀ ਸੁਤੰਤਰ ਹੁੰਦੀ ਹੈ ਸੁਤੰਤਰ ਨਾਲ ਆਜ਼ਾਦੀ ਲੈ ਜਿਨ੍ਹਾਂ ਤੇ ਬੰਧਨ ਕੋਈ ਨਹੀਂ ਕਿਉਂਕਿ ਕਾਲ ਪਾਏ ਬ੍ਰਹਮਾ ਬਪ ਧਰਾ ਕਾਲ ਪਾਏ ਸਿਵਜੂ ਅਵਤਰਾ ਵਕਤ ਪਾ ਕੇ ਕਾਲ ਦੇ ਨਾਲ ਸਾਰੇ ਅਵਤਾਰ ਲੈਂਦੇ ਰਹੇ ਜਮਾਨੇ ਤੋਂ ਜਾਂਦੇ ਰਹੇ ਗੁਰੂ ਜੰਮਣ ਤੇ ਮਰਨ ਤੋਂ ਬਾਅਦ ਜੰਮਣ ਮਰਨੇ ਬਾਹਰ ਪਰਉਪਕਾਰੀ ਜਗ ਵਿੱਚ ਆਏ ਹੁਣ ਸਾਧੂ ਅਤੇ ਰੱਬ ਦੇ ਪਿਆਰੇ ਜੰਮਦੇ ਮਰਦੇ ਨਹੀਂ ਜੇ ਤੁਸੀਂ ਜਨਮ ਤੇ ਮੌਤ ਦੀ ਗੱਲ ਕਰੋ ਗੁਰੂ ਨਾਨਕ ਸਾਹਿਬ ਜੀ ਦਾ ਜੀਵਨ ਪੜ੍ਹ ਕੇ ਵੇਖੋ ਦੱਸੋ ਜੀ ਕਿੱਥੇ ਅੰਤਮ ਸੰਸਕਾਰ ਹੋਇਆ ਸੀ ਸੁਣੀ ਹੈ ਨਾ ਕਥਾ ਅੰਤ ਵੇਲੇ ਸਤਿਗੁਰਾਂ ਦਾ ਸਰੀਰ ਅਲੋਪ ਹੋ ਗਿਆ ਦਸੇ ਸਤਿਗੁਰਾਂ ਦੇ ਜੀਵਨ ਵਿੱਚ ਐਸਾ ਹੁੰਦਾ ਜਾ ਰਿਹਾ ਸੀ ਪਿੱਛੇ ਅੱਠਵੇਂ ਪਾਤਸ਼ਾਹ ਜੀ ਦੀ ਕਥਾ ਸੁਣੀ ਉਹ ਤੋਂ ਪਹਿਲਾਂ ਸੱਤਵੇਂ ਪਾਤਸ਼ਾਹ ਜੀ ਦੀ ਕਥਾ ਬਸ ਲੱਕੜਾਂ ਦੀ ਚੇਖਾ ਹੀ ਦਿਸਦੀ ਰਹੀ ਹੈ ਮਰਗ ਤੇ ਅਲੋਪ ਹੋ ਜਾਂਦੇ ਸੀ ਆਉਣ ਵਾਲੇ ਸਮੇਂ 'ਚ ਦਸ਼ਮੇਸ਼ ਪਿਤਾ ਜੀ ਨਦੇੜ ਦੀ ਧਰਤੀ ਤੇ ਸਿੱਖਾਂ ਵਿੱਚ ਵਿਚਰਦੇ ਨੇ ਉੱਧਰ ਸਿੱਖ ਭੁਲੇਖੇ ਨਾਲ ਸਰੀਰ ਨੂੰ ਚਿਖਾਵਤ ਚਿਣਦੇ ਨੇ ਚੇਖਾਂ ਨੂੰ ਚਿਣਨ ਤੋਂ ਬਾਅਦ ਬੋਝਣ ਤੋਂ ਬਾਅਦ ਜਦੋਂ ਵੇਖਿਆ ਨਾ ਹੱਡੀ ਮਿਲੀ ਨਾ ਫੁੱਲ ਮਿਲਿਆ ਸਿਰਫ ਲੱਕੜਾਂ ਦਾ ਹੀ ਚੂੜਾ ਖੋ ਸਤਨਾਮ ਤੇ ਇੱਕ ਸਿੱਖ ਦੱਸਦਾ ਮੈਨੂੰ ਤੇ ਸਤਿਗੁਰ ਰਸਤੇ ਵਿੱਚ ਮਿਲੇ ਮੇਰੇ ਘਰ ਰੋਕੇ ਗਏ ਨੇ ਤੇ ਇੱਧਰ ਸਿੱਖ ਕਹਿੰਦੇ ਅਸੀਂ ਸੰਸਕਾਰ ਗੁਰਾਂ ਦਾ ਕਰਦੇ ਹਾਂ ਉੱਧਰ ਮਰਜ ਘੋੜੀ ਤੇ ਜ਼ਬਾਨ ਸਾਡੇ ਸਤਿਗੁਰ ਜੀ ਜੰਮਣ ਅਤੇ ਮਰਨ ਤੋਂ ਬਾਅਦ ਇਸੇ ਕਰਕੇ ਦਸ਼ਮੇਸ਼ ਪਿਤਾ ਸਤਿਗੁਰ ਕਹਿੰਦੇ ਨੇ ਗੁਰੂ ਤੇਗ ਬਹਾਦਰ ਸਾਹਿਬ ਪਰਉਪਕਾਰੀ ਸਨ ਉਹਨਾਂ ਪਰਉਪਕਾਰ ਕੀਤਾ ਏ ਗਿਆਨ ਭਗਤ ਉਪਦੇਸ਼ਨ ਕਰਕੇ ਸੁਭ ਮਾਰਗ ਮੈਂ ਜਗਤ ਲਗਾਏ ਕਿਉਂਕਿ ਸਾਧੂ ਜਗਤ ਆਉਂਦੇ ਨੇ ਉੱਥੇ ਗੁਰਬਾਣੀ ਨੇ ਫੈਸਲਾ ਦਿੱਤਾ ਹੈ ਕਬੀਰ ਸੰਤ ਹੋਏ ਕਿਆ ਰੋਈਐ ਜੋ ਆਪਣੇ ਗ੍ਰਹਿ ਜਾਏ ਰੋਗ ਹੋ ਸਾਕਤ ਵਾਪਰੇ ਜੋ ਹਟੈ ਹਟ ਵਿਕਾਏ ਭਗਤ ਕਬੀਰ ਆਖਦੇ ਨੇ ਬਾਣੀ ਵਿੱਚ ਕਹਿੰਦੇ ਕੋਈ ਸਾਧੂ ਮਰਦੇ ਸਰੀਰ ਕਰਕੇ ਕਿਉਂ ਰੋਣਾ ਹੈ ਉਹ ਤੇ ਆਪਣੇ ਦੇਸ਼ ਨੂੰ ਆਪਣੇ ਘਰ ਨੂੰ ਚਲੇ ਗਏ ਮਨਾ ਰੋ ਉਹਨਾਂ ਨੂੰ ਜਿਹੜੇ ਮਰ ਗਏ ਨੇ ਤੈਨੂੰ ਘਾਟਾ ਪਾ ਗਏ ਜਮਾਨਾ ਰੋਂਦਾ ਕਮਾਂ ਨੂੰ ਹੀ ਹੈ ਬੰਦਿਆਂ ਨੂੰ ਕੌਣ ਰੋਂਦਾ ਹੈ ਮਰਦ ਕਹਿੰਦੇ ਰੋਬੋ ਸਾਕਤ ਵਾਪਰੇ ਜੋ ਹੱਟ ਹੈ ਹੱਟ ਬਕਾਏ ਉਹ ਜਿਹੜਾ ਨਿੱਤ ਦੁਕਾਨ ਚਲਾਉਂਦਾ ਸੀ ਚੰਗਾ ਬਿਜ਼ਨਸ ਕਰਦਾ ਸੀ ਮਰ ਗਿਆ ਪਰਿਵਾਰ ਵਾਲਿਆਂ ਨੂੰ ਖਤਰਾ ਪੈ ਗਿਆ ਹੁਣ ਘਾਟਾ ਪੈ ਜਾਊਗਾ ਦੁਕਾਨ ਤੇ ਕੌਣ ਬੈਠੂਗਾ ਪਰਿਵਾਰ ਚੋਂ ਕਿਸੇ ਦਾ ਬਜ਼ੁਰਗ ਤੁਰ ਗਿਆ ਲੋਕੀ ਇਹ ਥੋੜਾ ਕਹਿੰਦੇ ਨੇ ਅੰਦਰੋਂ ਤੇ ਖੁਸ਼ ਨੇ ਕਹਿੰਦੇ ਚਲੋ ਸੇਵਾ ਤੋਂ ਖਹਿੜਾ ਛੁੱਟਿਆ ਪਰ ਦੁੱਖ ਕਹਿੰਦੇ ਘਰੇ ਵਿਹਲਾ ਬੈਠਾ ਸੀ ਘਰ ਦਾ ਖਿਆਲ ਰੱਖਦਾ ਸੀ
ਬੱਚਿਆਂ ਨੂੰ ਸਕੂਲ ਲੈ ਆਉਂਦਾ ਸੀ ਤੇ ਛੱਡ ਆਉਂਦਾ ਸੀ ਫਿਰ ਸਤਨਾਮ ਉਹ ਤੁਰ ਗਿਆ ਤੇ ਬੱਚਿਆਂ ਨੂੰ ਕੌਣ ਛੱਡ ਕੇ ਆਊ ਬਜ਼ੁਰਗੋਂ ਨੂੰ ਵੀ ਨਾ ਰੋਇਆ ਕੋਈ ਲੋਕੀ ਕੰਮਾਂ ਨੂੰ ਰੋ ਰਹੇ ਨੇ ਨੌਕਰਾਂ ਵਾਲਾ ਕੰਮ ਤੇ ਇੱਥੇ ਸਤਿਗੁਰਾਂ ਨੇ ਬਾਣੀ ਵਿੱਚ ਕਹਿ ਦਿੱਤਾ ਹੈ ਕਹਿੰਦੇ ਸਾਧੂਆਂ ਦੇ ਆਉਣ ਜਾਣ ਤੇ ਕੰਮ ਨਹੀਂ ਕਰੀਦਾ ਜੋ ਮਰ ਜਾਵੇ ਉਹਨੂੰ ਰੋਈਦਾ ਜਿਹੜੇ ਤਨ ਦਾ ਪਰਿਤਿਆਗ ਕਰਕੇ ਸ਼ਹਾਦਤਾਂ ਦਾ ਜਾਮ ਪੀ ਕੇ ਜਾਣ ਉਹਨਾਂ ਤੋਂ ਕੁਝ ਸਿੱਖ ਕੇ ਮਾਣ ਕਰੀਦਾ ਏ ਮੈਨੂੰ ਦੁੱਖ ਹੈ ਕੋਈ ਮੈਨੂੰ ਕੋਈ ਦੁੱਖ ਨਹੀਂ ਮੈਂ ਤੇ ਮਾਣ ਨਾਲ ਗਿਆ ਸੀ ਸਤਿਗੁਰ ਜੀ ਤੁਸੀਂ ਜਾਓ ਤੁਸੀਂ ਕੁਰਬਾਨੀ ਦੇ ਕੇ ਆਓ ਤੇ ਅੱਜ ਮਾਤਾ ਗੁਜਰ ਕੌਰ ਜੀ ਕਹਿੰਦੇ ਪੁੱਤ ਮੈਂ ਰੋ ਨਹੀਂ ਰਹੀ ਮੈਨੂੰ ਦੁੱਖ ਨਹੀਂ ਦੁੱਖ ਸਿਰਫ ਇੱਕ ਗੱਲ ਦਾ ਹੈ ਜਾਂਦੇ ਜਾਂਦੇ ਗੁਰੂ ਜੀ ਦਰਸ਼ਨ ਦੇ ਕੇ ਕਿਉਂ ਨਹੀਂ ਗਏ ਆਖੋ ਸਤਨਾਮ ਬਸ ਇਹੀ ਸੀ ਕਿਤੇ ਜਾਣ ਤੋਂ ਪਹਿਲਾਂ ਦੋ ਪਲ ਬਚਨ ਕਰ ਲੈਂਦੇ ਕਿਤੇ ਗੱਲਬਾਤ ਕਰ ਲੈਂਦੇ ਮਨ ਹੋਰ ਹੋ ਜਾਂਦਾ ਅਚਨ ਚੇਤ ਵਿਛੋੜਾ ਸਾਡੇ ਤੋਂ ਝੱਲਿਆ ਜਾਂਦਾ ਨਹੀਂ ਨਾਮ ਉਚਾਰੋ ਜਨਮ ਸੁਧਾਰੋ ਕਿਸੇ ਦੇ ਜੰਮੇ ਤੋਂ ਬਰਥੜੇ ਨੀ ਮਨਾਈਦਾ ਜੋ ਅਸਲ ਮਰਿਆਦਾ ਨਾ ਸਰ ਸਿੱਖਾਂ ਦੀ ਉਹ ਕੇਕ ਨੀ ਕੱਟਦੇ ਇੱਥੇ ਦੁਨੀਆ ਮਰਿਆ ਤੇ ਮੋਮਬੱਤੀਆਂ ਜਗਾਉਂਦੀ ਹੈ ਕੈਂਡਲ ਮਾਰਚ ਤੇ ਜੰਮਿਆ ਤੇ ਮੋਮਬੱਤੀਆਂ ਵਧਾਉਂਦੀ ਹੈ ਦੱਸੋ ਹੈ ਕੀ ਹੈ ਇਹ ਈਸਾਈਅਤ ਹੈ ਸਿੱਖੀ ਨਹੀਂ ਮਹਾਰਾਜ ਕਹਿੰਦੇ ਸਿਰਫ ਸ਼ੁਕਰਾਨਾ ਕੀਤਾ ਜਾਂਦਾ ਆਏ ਦਾ ਤੇ ਗਏ ਦਾ ਆਨੰਦ ਪੜਿਆ ਮਾਤਾ ਜੀ ਤੁਸੀਂ ਇਹਨਾਂ ਸਿੱਖ ਸੰਗਤਾਂ ਨੂੰ ਉੱਠ ਕੇ ਹੌਸਲਾ ਦਿਓ ਤਾਂ ਜੋ ਵਿਰਾਗ ਨਾ ਕਰਨ ਕਿਉਂਕਿ ਸਤਿਗੁਰ ਸਭ ਦੇ ਸਾਂਝੇ ਨੇ ਇਕੱਲੇ ਆਪਣੇ ਪਰਿਵਾਰ ਤੇ ਨਹੀਂ ਜਦੋਂ ਦਸ਼ਮੇਸ਼ ਪਿਤਾ ਦੇ ਧੜਕ ਬਚਨਾਂ ਨੂੰ ਸੁਣਿਆ ਮਾਤਾ ਗੁਜਰ ਕੌਰ ਚੁੱਪ ਹੋ ਗਏ ਹੁਣ ਚੱਲ ਕੇ ਸਤਿਗੁਰ ਦੀ ਦਾਦੀ ਜੀ ਕੋਲ ਲੰਘੇ ਕਿਤੇ ਦਾਦੀ ਜੀ ਤੁਸੀਂ ਤੇ ਬੜੇ ਗਿਆਨਵਾਨ ਹੋ ਸਾਡੇ ਪਿਤਾ ਜੀ ਨੇ ਤੁਸੀਂ ਕਿੰਨਾ ਪੜ੍ਹਾਇਆ ਕਿੰਨਾ ਸਮਝਾਇਆ ਰੱਬ ਦੇ ਰਾਹ ਨਾਲ ਜੋੜਿਆ ਤੇ ਕਿੰਨੀ ਉਹਨਾਂ ਦੀ ਤੁਸੀਂ ਸੇਵਾ ਕੀਤੀ ਕਿਉਂ ਤੁਸੀਂ ਮਨ ਡਲਾਉਂਦੇ ਹੋ ਉਹਨਾਂ ਦੀ ਇੱਕੋ ਗੱਲ ਆਖੀ ਕਹਿੰਦੇ ਬੇਟਾ ਦਸ਼ਮੇਸ਼ ਜੀ ਸਾਨੂੰ ਸਤਿਗੁਰਾਂ ਦੇ ਸਰੀਰ ਛੱਡਣ ਦਾ ਦਮ ਨਹੀਂ ਦਮ ਇਸ ਗੱਲ ਦਾ ਜ਼ਿੰਦਗੀ ਭਰ ਗੁਰਾਂ ਦੇ ਦਰਸ਼ਨਾਂ ਨੂੰ ਤਰਸਦੇ ਸੀ ਤਰਸਦੇ ਰਹਿ ਗਏ ਆਖੋ ਸਤਨਾਮ ਪਹਿਲਾਂ ਤੇ ਭੂਰਾ ਸਾਹਿਬ ਬੈਠੇ ਰਹੇ 25 ਸਾਲ 33 ਸਾਲ ਬਾਬੇ ਬਕਾਲੇ ਦੀ ਧਰਤੀ ਜੇ ਪਰਿਵਾਰ ਸਮੇਤ ਮਿਲੇ ਤੇ ਅਨੰਦਪੁਰ ਸਾਹਿਬ ਆ ਗਏ ਅਨੰਦਪੁਰ ਸਾਹਿਬ ਵੀ ਬਹੁਤੀ ਦੇਰ ਨਾਲ ਰਹੀ ਚੱਲ ਕੇ ਸਤਿਗੁਰ ਪਟਨਾ ਸਾਹਿਬ ਪਹੁੰਚ ਗਏ ਬਸ ਇੰਨਾ ਕੀ ਮਿਲਾਪ ਸੀ ਪਰਿਵਾਰ ਨਾਲ ਅਨੰਦਪੁਰ ਸਾਹਿਬ ਤੋਂ ਪਟਨਾ ਸਾਹਿਬ ਦਾ ਇੰਨਾ ਕੀ ਸੀ ਇਹ ਤੋਂ ਜ਼ਿਆਦਾ ਨਹੀਂ ਪਟਨਾ ਸਾਹਿਬ ਜਾ ਕੇ ਸਤਿਗੁਰ ਕਈ ਸਾਲ ਅੱਗੇ ਚਲੇ ਗਏ ਉੱਥੋਂ ਫੇਰ ਚੱਲ ਕੇ ਆਏ ਨੇ ਅਨੰਦਪੁਰ ਦੀ ਧਰਤੀ ਤੇ ਪਰਿਵਾਰ ਨੂੰ ਛੱਡ ਕੇ ਆ ਗਏ ਕਈ ਸਾਲਾਂ ਬਾਅਦ ਪਰਿਵਾਰ ਲਖਨੌਰ ਸਾਹਿਬ ਆਇਆ ਤੇ ਫਿਰ ਜਦ ਤੱਕ ਪਰਿਵਾਰ ਨੇ ਅਨੰਦਪੁਰ ਸਾਹਿਬ ਪਹੁੰਚਣਾ ਸੀ ਸਤਿਗੁਰ ਦਿੱਲੀ ਪਹੁੰਚ ਗਏ ਪਰਿਵਾਰ ਦੇ ਅੰਸ਼ ਹੋ ਕੇ ਪਰਿਵਾਰ ਦਾ ਹਿੱਸਾ ਹੋ ਕੇ ਸਤਿਗੁਰ ਪਰਿਵਾਰ ਦੇ ਕੋ ਬੰਧਨ ਵਿੱਚ ਨਹੀਂ ਸਨ ਇਹ ਨਾ ਤੋ ਅਲੱਗ ਸਨ ਕੈ ਬਾਤ ਹਟੇ ਸਭ ਰੋਦਤ ਹੋਏ ਤੁਸ਼ਨ ਗੁਰ ਗਿਆਨ ਕਰਾਏ ਦਸ਼ਮੇਸ਼ ਪਿਤਾ ਸਤਿਗੁਰਾਂ ਨੇ ਸਭ ਨੂੰ ਚੁੱਪ ਕਰਾ ਦਿੱਤਾ ਹੁਣ ਗੱਲ ਸਮਝ ਆ ਗਈ ਮਾਤਾ ਨਾਨਕੀ ਜੀ ਤੇ ਮਾਤਾ ਗੁਜਰ ਕੌਰ ਜੀ ਸਿਰਫ ਇਸੇ ਗੱਲ ਤੋਂ ਵਿਰਾਗ ਕਰਦੇ ਸੀ ਸਤਿਗੁਰ ਜਾਂਦੇ ਜਾਂਦੇ ਦੱਸਦੇ ਜਾਂਦੇ ਅਸੀਂ ਧਰਵਾਸਾ ਤੇ ਕਰ ਲੈਂਦੇ ਹੌਸਲਾ ਤੇ ਕਰ ਲੈਂਦੇ ਸਾਨੂੰ ਅਚਨ ਚੇਤ ਖਬਰ ਮਿਲੀ ਇੰਨੀ ਦੇਰ ਤੋਂ ਮਰਦ ਨੂੰ ਮਿਲਣ ਤੋਂ ਤਰਸਦੇ ਸੀ ਅੱਜ ਸਤਿਗੁਰ ਸਦਾ ਨਹੀਂ ਛੱਡ ਗਏ ਹੁਣ ਮਾਤਾ ਗੁਜਰ ਕੌਰ ਜੀ ਆਪ ਉੱਠੇ ਨੇ ਮਨ ਸਮਝਾਇਆ ਸਿੱਖਾਂ ਨੂੰ ਸੇਵਕਾਂ ਨੂੰ ਦਾਸੀਆਂ ਨੂੰ ਚੁੱਪ ਕਰਾਉਂਦੇ ਰਹੋ ਨਾ ਭਾਈ ਬੰਦਗੀ ਕਰੋ ਉਹਨਾਂ ਦੀ ਯਾਦ ਵਿੱਚ ਤੁਸੀਂ ਨਾਮ ਜਪੋ ਜੁਗ ਅਸਵਾਰ ਪਠਾਵਨ ਕੀਏ ਆਵੇ ਸਿੱਖ ਮਿਲੋ ਅਗਵਾਏ ਇੱਥੇ ਸਤਿਗੁਰਾਂ ਨੇ ਪਰਿਵਾਰ ਨੂੰ ਇਸ ਕਰਕੇ ਦੱਸਿਆ ਸੀ ਚਾਦਰਾਂ ਤਾਂ ਵਿਛਾਈਆਂ ਇਹਨਾਂ ਨੂੰ ਧਰਵਾਸਾ ਹੋ ਜੇ ਜਦੋਂ ਅਚਨ ਚੇਤ ਕਿਸੇ ਨੂੰ ਦੁੱਖ ਭਰੀ ਗੱਲ ਪਤਾ ਲੱਗੇ ਕਈ ਵਾਰ ਬੰਦਾ ਹੌਂਕਾ ਹੀ ਲੈ ਜਾਂਦਾ ਹੈ ਬੈਠੇ ਹੀ ਰਹਿ ਜਾਂਦਾ ਹੈ ਮਹਾਰਾਜ ਨੇ ਦੋ ਸਿੱਖ ਬੁਲਾਏ ਦੋਨਾਂ ਨੂੰ ਕਿਹਾ ਘੋੜੇ ਲੈ ਲਓ ਘੋੜਿਆਂ ਤੇ ਸਵਾਰ ਹੋ ਜਾਓ ਫੌਰਨ ਦਿੱਲੀ ਦੇ ਰਾਹ ਨੂੰ ਨਿਕਲ ਜਾਓ
ਉਹਨੇ ਦੋ ਸਿੱਖ ਕਾਹਦੇ ਲਈ ਭੇਜਿਆ ਜਾ ਰਿਹਾ ਹੈ। ਇਹ ਵੀ ਕਵੀ ਕਹਿੰਦੇ ਮੈਂ ਦੱਸ ਦਿੰਦਾ ਦਸ਼ਮੇਸ਼ ਪਿਤਾ ਜੀ ਦੀ ਇਸ ਕਿਰਿਆ ਸ਼ੈਲੀ ਨੂੰ ਵੇਖ ਕੇ ਸਭ ਹੈਰਾਨ ਹੋ ਗਏ। ਜਾਹੋ ਪਲਾਵਤ ਪੁਨਹਟ ਆਵੋ ਜੀਜੈ ਸੁਨ ਜਿਸਤੇ ਸੁਨ ਪਾਏ। ਸਤਿਗੁਰ ਕੀ ਪੁੱਛ ਰਹੇ ਵੇਖੋ ਜੀ ਗੁਰੂ ਜੋਤ ਕਿੱਦਾਂ ਦੇਖਦਾ। ਦਸ਼ਮੇਸ਼ ਪਿਤਾ ਸਤਿਗੁਰ ਦੋਨੇ ਸਿੱਖਾਂ ਨੂੰ ਕਹਿ ਰਹੇ ਨੇ ਵੇਖੋ ਸਾਡਾ ਸਿੱਖ ਭਾਈ ਜੈਤਾ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸੀਸ ਲੈ ਕੇ ਕਿੱਥੇ ਪਹੁੰਚੇ ਹੈ ਜਾ ਕੇ ਆਓ ਤੇ ਛੇਤੀ ਖਬਰ ਲੈ ਕੇ ਆਓ। ਆਖੋ ਸਤਨਾਮ ਜੋ ਕਿ ਕੋਈ ਹੈ ਨਾ ਉਦੋਂ ਕਿਹੜਾ ਅੱਜ ਵਰਗੇ ਨਿਊਜ਼ ਚੈਨਲ ਚੱਲਦੇ ਸੀ ਖਬਰਾਂ ਸੀ ਵੀ ਪਤਾ ਲੱਗ ਗਿਆ ਉੱਥੇ ਆ ਹੋਇਆ ਇੱਥੇ ਬੈਠੀਆਂ ਹੀ ਦੱਸਤਾ ਵੀ ਸਿੱਖ ਸੀਸ ਲੈ ਕੇ ਆਉਂਦਾ ਹੈ। ਪਤਾ ਕਰੋ ਕਿੱਥੇ ਤੱਕ ਪੁੱਜ ਗਿਆ ਏ। ਜਈ ਨਿਹਾਰੀ ਹਯਨ ਅਰੁੱਡੇ ਦਿੱਲੀ ਪੁੜਕੇ ਮਾਰਗ ਚਾਲ। ਸਤਿਗੁਰਾਂ ਤੋਂ ਥਾਪੜਾ ਲੈ ਕੇ ਅਨੰਦਪੁਰ ਸਾਹਿਬ ਚ ਦੋ ਸਿੱਖ ਨਿਕਲੇ ਘੋੜਿਆਂ ਤੇ ਸਵਾਰ ਹੋ ਕੇ ਦਿੱਲੀ ਦੇ ਰਾਹ ਵੱਲ ਤੁਰੇ ਜਾਂਦੇ ਨੇ। ਵੇਖਦੇ ਜਾਂਦੇ ਜੇ ਰਸਤੇ ਦੇ ਵਿੱਚ ਕਿਤੇ ਭਾਈ ਜੈਤਾ ਜੀ ਤੁਰੇ ਆਉਂਦੇ ਹੋਣਗੇ ਕਿਉਂਕਿ ਉਦੋਂ ਹਕੂਮਤ ਸੀ ਤੁਸਤਾਂ ਦੀ ਰਾਜ ਸੀ ਤੁਰਕਾਂ ਦਾ। ਪੈਰ ਪੈਰ ਤੇ ਤੁਰਕ ਤਲਾਸ਼ੀਆਂ ਕਰਦੇ ਨੇ ਚਮਚਾ ਗਿਰੀਆਂ ਇੱਕ ਦੂਜੇ ਦੀਆਂ ਕਰਦੇ ਨੇ ਪਰ ਸਿੱਖ ਨਧੜਕ ਹੋ ਕੇ ਘੋੜਿਆਂ ਤੇ ਸਵਾਰ ਹੋ ਕੇ ਇਹਨਾਂ ਦੀਆਂ ਨਜ਼ਰਾਂ ਸਿਰਫ ਭਾਈ ਜੈਤਾ ਜੀ ਨੂੰ ਖੋਜ ਰਹੀਆਂ। ਉਹ ਕਿੱਥੇ ਤੱਕ ਪੁੱਜ ਗਏ ਹੋਣੇ ਜਿਸ ਵਾਸੁਰ ਗਮਨੇ ਇੱਕ ਸਮਈ ਦੇਖਤ ਨਾਹਿਤ ਸਿੱਖ ਸਮਾਨ। ਬੜੀ ਦੂਰ ਤੱਕ ਚਲੇ ਗਏ ਬੜੀ ਤੇਜ਼ ਰਫਤਾਰ ਦੇ ਨਾਲ ਪਰ ਭਾਈ ਜੈਤਾ ਜੀ ਕਿਤੇ ਨਜ਼ਰ ਨਾ ਆ ਰਹੀ। ਸਿੱਖਾਂ ਨੇ ਰਾਤ ਵੀ ਨਾ ਕੱਟੀ ਕਿਤੇ ਬੜੀ ਤੇਜ਼ੀ ਨਾਲ ਤੁਰੇ ਜਾ ਰਹੇ ਨੇ ਇਸ ਕਰਕੇ ਜਾ ਰਹੇ ਨੇ ਛੇਤੀ ਛੇਤੀ ਜਾ ਕੇ ਸਤਿਗੁਰਾਂ ਨੂੰ ਖਬਰ ਦੇ ਦਈਏ ਕਿਉਂਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸੀਸ ਪੰਜਾਬ ਦੀ ਧਰਤੀ ਵੱਲ ਆ ਰਿਹਾ। ਸੰਸਕਾਰ ਭਾਵੇਂ ਉਹਨਾਂ ਦੇ ਧੜ ਦਾ ਦਿੱਲੀ ਵਿੱਚ ਹੋਇਆ ਤੇ ਸੀਸ ਦਾ ਸੰਸਕਾਰ ਅਨੰਦਪੁਰ ਦੀ ਧਰਤੀ ਤੇ ਹੋਣਾ ਹੈ। ਇਸ ਕਰਕੇ ਦੋ ਸ਼ਾਹੀ ਘੋੜ ਸਵਾਰ ਉਸ ਤਰਫ ਨੂੰ ਜਾਂਦੇ ਨੇ। ਕੇਤਿਕ ਮਜਲ ਗਏ ਅਵਨੋਕਿਓ ਗੁਰਸਿਰ ਬਸਤਰ ਲਪੇਟੇ ਜਾਲ। ਬੜੀ ਦੇਰ ਤੱਕ ਚਲਦੇ ਰਹੇ ਕੁਝ ਵੀ ਨਜ਼ਰ ਨਾ ਆਇਆ ਅਚਨਚੇਤ ਦੂਰੋਂ ਇੱਕ ਸਿੱਖ ਨਜ਼ਰ ਆਇਆ। ਸਿੱਖ ਨੇ ਅੱਜ ਕੰਬਲੀ ਦੀ ਬੁੱਕਰ ਮਾਰੀ ਹੈ ਕਹਿੰਦੇ ਸਿਰੇ ਉੱਤੇ ਇੱਕ ਪੰਡ ਰੱਖੀ ਹੋਈ ਪੰਡ। ਜਦੋਂ ਭਾਈ ਜੈਤਾ ਜੀ ਦਿੱਲੀ ਚੋਂ ਨਿਕਲੇ ਸੀ ਸੀਸ ਬੁੱਕਰ ਵਿੱਚ ਸੀ। ਹੁਣ ਸੀਸ ਉੱਤੇ ਕਿਉਂ ਹੈ ਸਤਕਾਰ ਹੈ ਦੂਜੀ ਗੱਲ ਬੁੱਕਲ ਵਿੱਚ ਚੀਜ਼ ਹੋਏਗੀ ਤੇ ਤੁਰਕਾਂ ਦੀ ਫੌਜ ਸਿਪਾਹੀ ਪੁੱਛਣਗੇ ਕੀ ਲਈ ਜਾਂਦਾ ਹੈ। ਜੇ ਸਿਰੇ ਉੱਤੇ ਹੋਏਗਾ ਲੋਕ ਕੀ ਕਹਿਣਗੇ ਸਮਾਨ ਦੀ ਪੰਡ ਹੈ। ਬੜੇ ਮਾਣ ਸਤਕਾਰ ਦੇ ਨਾਲ ਭਾਈ ਜੈਤਾ ਜੀ ਨੇ ਸਤਿਗੁਰਾਂ ਦਾ ਸੀਸ ਆਪਣੇ ਸੀਸ ਉੱਤੇ ਰੱਖਿਆ ਹੈ। ਦੋ ਘੋੜ ਸਵਾਰਾਂ ਨੇ ਜਾ ਕੇ ਸਿੱਖ ਨੂੰ ਰੋਕ ਲਿਆ। ਆਪਣੇ ਸੀਸ ਉਠਾਵਨ ਕੀਨਸ ਇਤੁਤ ਪਿਕਤ ਸਤਾਤ ਕਸਾਲ। ਇਹਨਾਂ ਸਿੱਖਾਂ ਦੇ ਮੂੰਹ ਬੰਨੇ ਹੋਏ ਨੇ ਭਾਈ ਜੈਤਾ ਜੀ ਨੇ ਸਿੱਖਾਂ ਨੂੰ ਵੇਖਿਆ ਉਹਨਾਂ ਮੁਖੜੇ ਖੋਲ ਲਏ। ਦੋਨੋਂ ਸਿੱਖ ਘੋੜਿਆਂ ਤੋਂ ਉੱਤਰ ਗਏ ਭੱਜ ਕੇ ਭਾਈ ਜੈਤਾ ਜੀ ਦੇ ਚਰਨਾਂ ਤੇ ਮੱਥਾ ਟੇਕਿਆ। ਸਿੱਖ ਨੂੰ ਮੱਥਾ ਨਹੀਂ ਇਹ ਨਮਸਕਾਰ ਕੀਤੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ। ਆਖੋ ਸਤਨਾਮ ਕਹਿੰਦੇ ਗੁਰਮਖਾ ਜੇ ਤੂੰ ਥੱਕ ਗਿਆ ਤੇ ਇਹ ਸੇਵਾ ਸਾਨੂੰ ਦੇ ਦੇ ਅਸੀਂ ਲੈ ਚੱਲਦੇ ਹਾਂ। ਭਾਈ ਜੈਤਾ ਜੀ ਕਹਿੰਦੇ ਐਸਾ ਕੁਛ ਨੀ ਮੈਨੂੰ ਕੋਈ ਥਕਾਵਟ ਨੀ ਮੈਂ ਕੋਈ ਦੂਰੋਂ ਨਹੀਂ ਆਇਆ। ਬਚਨ ਸੀ ਨਾ ਸਤਿਗੁਰਾਂ ਦਾ ਸਰੀਰਕ ਤੌਰ ਤੇ ਮਰਦ ਨੇ ਅੱਖਾਂ ਸਾਹਮਣੇ ਕਿਹਾ ਸੀ ਜੈਤਿਆ ਤੂੰ ਥੱਕੇਗਾ ਨੀ ਅੱਕੇਗਾ ਨੀ ਤੂੰ ਹੀ ਜਾਈ ਅਸੀਂ ਤੇਰੇ ਨਾਲ ਹੋਵਾਂਗੇ। ਕੀਨ ਚਿਨਾਰ ਮਿਲੇ ਕਰ ਬੰਧਨ ਕਹੋ ਸੁਧ ਗੁਰ ਕੀ ਜਥਾ ਬਰਤਾਤ। ਉਹਨਾਂ ਸਮਿਆਂ ਚ ਭਾਈ ਜੈਤਾ ਦੀ ਮਜਲ ਦਰ ਮਜਲ ਰੁਕਦੇ ਆਉਂਦੇ ਸੀ ਰਾਤਾਂ ਵੇਲੇ ਜਿਵੇਂ ਆਪਣੇ ਨੇੜੇ ਗੁਰਦੁਆਰਾ ਨਾਭਾ ਸਾਹਿਬ। ਇਸ ਧਰਤੀ ਤੇ ਇੱਕ ਰਾਤ ਇੱਕ ਮੁਸਲਮਾਨ ਪੀਰ ਨੇ ਥੜਾ ਬਣਾ ਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸੀਸ ਦੀ ਭਗਤੀ ਕੀਤੀ ਸਤਿਕਾਰ ਕੀਤਾ ਤੇ ਕਿਹਾ ਜੈਤਿਆ ਤੂੰ ਆਰਾਮ ਕਰ ਲਾ ਸਿੱਖਾਂ ਦਾ। ਤੇ ਅੱਜ ਵੀ ਉਸ ਧਰਤੀ ਤੇ ਉਸ ਪੀਰ ਦਾ ਅਸਥਾਨ ਬਣਿਆ ਤੇ ਦਸ਼ਮੇਸ਼ ਪਿਤਾ ਬਚਨ ਕਰ ਗਏ ਸੀ ਕਹਿੰਦੇ ਇਸ ਰੱਬ ਦੇ ਪਿਆਰੇ ਨੇ ਗੁਰੂ ਦੀ ਸੇਵਾ ਕੀਤੀ ਰਹਿੰਦੀ ਦੁਨੀਆਂ ਤੇ ਜਿਹੜਾ ਇਸ ਅਸਥਾਨ ਤੇ ਦਰਸ਼ਨ ਕਰਨ ਆਵੇ ਉਹਨੂੰ ਦਰਸ਼ਨਾਂ ਦਾ ਫਲ ਤਾਂ ਮਿਲਣਾ ਪਹਿਲਾਂ ਪੀਰ ਦੇ ਦੀਦਾਰ ਕਰੇ। ਆਖੋ ਸਤਨਾਮ। ਭਾਵੇਂ ਸਿੱਖ ਕੌਮ ਦੇ ਵਿੱਚ ਪੀਰਾਂ ਫਕੀਰਾਂ ਦਾ ਖੰਡਨ ਹੈ ਪਖੰਡੀਆਂ ਦਾ ਪਰ ਇਹ ਜਿਹੜੇ ਪੀਰ ਨੇ ਨਾ ਇਹ ਪੰਥ ਪ੍ਰਵਾਨਤ ਨੇ
ਕਿ ਰੱਬ ਦੇ ਆਸ਼ਿਕ ਸਨ, ਬੰਦਗੀ ਵਾਲੇ ਸੀ, ਸੱਚੇ ਪ੍ਰੇਮ ਵਾਲੇ। ਤੇ ਭਾਈ ਜੇਤਾ ਜੀ ਚੱਲਦੇ ਚੱਲਦੇ ਜਦੋਂ ਰੋਪੜ ਤੋਂ ਥੋੜਾ ਪਿੱਛੇ ਮਿਲੇ, ਰੋਪੜ ਨਹੀਂ ਸੀ ਪਹੁੰਚੇ ਕਿਉਂਕਿ ਤੁਰ ਕੇ ਜਾ ਰਹੇ ਨੇ, ਸਮਾਂ ਬਹੁਤ ਲੱਗਦਾ, ਸਫ਼ਰ ਬੜਾ ਵੱਡਾ। ਤੇ ਉਸ ਵੇਲੇ ਜੈਤਾ ਜੀ ਕਹਿੰਦੇ ਅਸੀਂ ਹੋ ਸਕਦਾ ਕੱਲ ਸ਼ਾਮ ਤੱਕ ਜਾਂ ਪਰਸੋਂ ਤੱਕ ਪਹੁੰਚੀਏ। ਸਿੱਖੋ ਅਨੰਦਪੁਰ ਸਾਹਿਬ ਜਾ ਕੇ ਸਤਿਗੁਰਾਂ ਨੂੰ ਸੁਨੇਹਾ ਦੇ ਦਿਓ। ਪਿਤਾ ਜੀ ਨੂੰ ਕਹਿ ਦਿਓ ਸਤਿਗੁਰ ਜੀ ਸੀਸ ਆਉਣ ਲੱਗੇ ਹੈ, ਇਸ ਸੇਵਾ ਦਾ ਇੰਤਜ਼ਾਰ ਕਰਿਓ, ਸੰਸਕਾਰ ਦੀ ਸੇਵਾ। ਗੁਰਮੁਖੋ ਉਹ ਕਿਹੋ ਜਿਹਾ ਸਮਾਂ ਹੋਏਗਾ ਜਦੋਂ ਅਨੰਦਪੁਰ ਸਾਹਿਬ ਸਤਿਗੁਰਾਂ ਦਾ ਸੀਸ ਪਹੁੰਚਦਾ ਤੇ ਸੰਗਤਾਂ ਤੇ ਕੀ ਬੀਤਣੀ ਹੈ। ਇੱਧਰ ਸਿੱਖਾਂ ਨੇ ਸਲਾਹ ਕਰ ਲਈ, ਨਮਸਕਾਰ ਕੀਤੀ ਭਾਈ ਜੈਤਾ ਜੀ ਨੂੰ, ਫਿਰ ਆਗਿਆ ਲੈ ਕੇ ਵਾਪਸ ਅਨੰਦਪੁਰ ਨੂੰ ਚੱਲ ਪਏ। ਤੁਮ ਕਿਸ ਜਾਓ ਹਟੋ ਅਬ ਬਾਚੇ, ਬੀਤੀ ਤਿਮ ਚੈ ਗੁਣ ਜਿਸ ਭਾਤ। ਤੇ ਹੁਣ ਉਹ ਸਿੱਖ ਰਸਤੇ ਚ ਆਪ ਗੱਲਾਂ ਕਰਦੇ ਨੇ, ਕਹਿੰਦੇ ਆਪਾਂ ਪੁੱਛਿਆ ਵੀ ਨਹੀਂ ਉੱਥੇ ਹੋਇਆ ਕੀ ਸੀ। ਤੇ ਨਾਲ ਦਾ ਘੋੜ ਸਵਾਰ ਕਹਿੰਦਾ ਹੁਣ ਪੁੱਛਣਾ ਕੀ ਰਹਿ ਗਿਆ, ਜੋ ਹੋਣਾ ਸੀ ਹੋ ਚੁੱਕਿਆ। ਉਹ ਭਾਈ ਜੈਤਾ ਦੀ ਅੱਖੀ ਵੇਖਿਆ ਹੋਵੇਗਾ, ਸਾਨੂੰ ਆ ਕੇ ਦੱਸਣਗੇ ਉੱਥੇ ਕੀ ਕੁਝ ਹੋਇਆ। ਅਨੰਦਪੁਰ ਦੀ ਧਰਤੀ ਨੂੰ ਘੋੜ ਸਵਾਰ ਚੱਲੇ, ਮਰਦ ਨੇ ਕਿਉਂ ਭੇਜੇ ਸੀ। ਜਦੋਂ ਦੁੱਖ ਦੀ ਗੱਲ ਪਤਾ ਲੱਗੇ, ਹੌਲੀ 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 ਪਤਾ ਲੱਗੀ ਚੱਲੇ, ਤੇ ਦੁੱਖ ਵੱਡਾ ਨਹੀਂ ਹੁੰਦਾ। ਅਚਨਚੇਤ ਪਤਾ ਲੱਗੇ ਤੇ ਬੰਦੇ ਤੋਂ ਸਹਾਰ ਨਹੀਂ ਹੁੰਦਾ। ਪਹਿਲਾਂ ਤੇ ਸਤਿਗੁਰਾਂ ਨੇ ਚਾਦਰ ਵਿਛਾ ਕੇ ਸੰਗਤ ਨੂੰ ਅਹਿਸਾਸ ਕਰਾ ਦਿੱਤਾ, ਮਰ ਕੇ ਭਾਂਡਾ ਵਰਤਾ ਗਏ। ਹੁਣ ਅੰਦਰ ਖਿਆਲ ਕੀ ਰਹਿ ਗਿਆ, ਜੇ ਸਤਿਗੁਰਾਂ ਦੇ ਉਦੋਂ ਦੀਦਾਰ ਨਹੀਂ ਹੋਏ ਤੇ ਹੁਣ ਹੋ ਜਾਣ, ਤੇ ਉਹ ਦੀਦਾਰ ਵੀ ਕਰਾ ਦੇਣਗੇ। ਸਿੱਖਾਂ ਦੇ ਵਿੱਚ ਦੁੱਖ ਖਤਮ ਹੋ ਜਾਏਗਾ, ਕਿਸੇ ਨੂੰ ਗਮ ਨਹੀਂ ਹੋਏਗਾ। ਬਸ ਪਿਆਰ ਦੇ ਵਿੱਚ ਦੀਦਾਰ ਕਰਕੇ ਇੰਨਾ ਕੁ ਧਰਵਾਸਾ ਕਰ ਲੈਣਗੇ, ਜਾਂਦੇ ਜਾਂਦੇ ਸੀਸ ਦੇ ਦੀਦਾਰ ਤੇ ਹੋ ਗਏ ਉਹ ਖੜੇ। ਇਹੀ ਹੁੰਦਾ ਨਾ, ਜਦੋਂ ਕੋਈ ਦੁਨੀਆਂ ਚੋਂ ਸਰੀਰ ਛੱਡ ਜੇ, ਕੋਈ ਸਾਧੂ ਮਹਾਤਮਾ ਸੰਸਾਰੀ ਬੰਦਾ, ਲੋਕੀ ਵਿਦੇਸ਼ਾਂ ਤੋਂ ਕਿਉਂ ਆਉਂਦੇ ਨੇ ਸੰਸਕਾਰ ਵੇਲੇ, ਚਲੋ ਜਿਉਂਦੇ ਜੀ ਤਾਂ ਮਿਲ ਨਹੀਂ ਸਕੇ, ਜਾਂਦੇ ਦਾ ਮੂੰਹ ਵੇਖ ਲਈਏ, ਮੁੱਖ ਵੇਖ ਲਈਏ। ਤੇ ਇੱਥੇ ਅਨੰਦਪੁਰ ਦੀ ਧਰਤੀ ਤੇ ਮਰਦ ਨੇ ਖੇਡ ਇਹੀ ਵਰਤਾਈ, ਇੱਧਰ ਸਮਾਂ ਹੋ ਗਿਆ, ਕਿਵੇਂ ਕਿਵੇਂ ਸੰਸਕਾਰ ਹੋਏਗਾ, ਕੀ ਕੁਝ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਤੇ ਵਰਤਣਾ, ਕੱਲ ਦੇ ਦੀਵਾਨਾਂ 'ਚ ਸਰਵਣ ਕਰਾਂਗੇ। ਵਾਹਿਗੁਰੂ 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 ਵਾਹਿਗੁਰੂ।